हेलो, मेरा नाम चौधरी राजेंद्र निजर है। वैसे मैं पंडोरी निजर का जट है। इस नाल मैं ब्रह्म का बेटा बनता। जब मैं अपनी जाति और बासी दसदा, मैं एक हिंदू है। हिंदू वह होंगे जरा अपनी होंद जाने। जरा आदमी अपने कच्चे प्यो का नहीं बनता, पक्के का नहीं बन सकता। जरा चौधरी है, कच्चे प्यो का संबंध है, पक्के नाल नहीं है। पक्के नाल है भाई। जब वो राम राजे च वड़ जाओ, वो तो एक पिता हम बारे पुछ के सारे भाई होंगे ने। जिन्ना चे तो कच्चे प्यो दे नहीं बनते, पक्के प्यो की सूरत नहीं आती। जे कच्चे प्यो की सूरत नहीं, तो पक्के की कि आ जाएगी। इस करके अपने प्यो सांभो पहला, फिर थानू पार ब्रह्म की नजर आएगा। यानी पहला ब्रह्म के बेटे बनो, जिद मैं चौधरी हैगा, तो राजेंद्र निजर हैगा जट। ये नाम मैं ब्रह्म का बेटा बनता, आदम का पुत्र, आदमी का पुत्र। फिर तुसी पार ब्रह्म के पुत्र बनते, उहदे च भाई होंगे सारे। उहदे च कोई भैन नहीं होंगी हैगी, तो तुहाडी रूह हैगी उत्थे। मन हैगा, मन औरत च भी उहो ही हैगा, तो आदमी च भी होगा। मीरा भाई सीगी, मीरा बहन नहीं सीगी। मीरा भाई संत सीगी, संतनी नहीं सीगी। वह भगत, भगतनी नहीं हुंदा कोई भी हरफ ना। सिख दी कोई सिख नहीं हुंदी हैगी, सिख ही हुंदा हैगा सिर्फ। इत्थे मैं करन लगा सतगुरु अमरदेव जी दे श्लोक। ते ए जिहड़ा हैगा अपने सतगुरु अमरदेव जी का श्लोक है, तनासरी महला तीजा, घर चौथा। ये समझ नहीं, पहला तुम ये समझो कि सतगुरु अमरदेव जी की उन्होंने की सी फंक्शन, यानी उन्होंने उन्होंने जोड़ा सगा काम वो की सगा। तो समझ नहीं, थोनों ट्रिनिटी समझनी पै जाएगी। ते ओ मैं दिना पढ़ के आ गई ट्रिनिटी। जे सारे सतगुरां दा दस्या भी की कि उन्हां दा सीगा सुभा, नाले काम क्रोध लोभ मोह कर पंज क्यों हैगे ने। ते इत्थे हैगे ने जेहड़े अपने कौमां जांदे, कोई जट हैगा, कोई चूड़ा हैगा, कोई चमार हैगा, कोई अपने खत्री हैगा, अरोड़ा हैगा। जिहड़ा अपना प्यो सांभे ना, जिदा मैं कहा मैं पंडोरी निजरां दा जट हैगा। जिन्ना चिर अपने जिहड़ा अपने प्यो दा नहीं बनता, वह किसी का नहीं बन सकता। इसे करके जिहड़ा हुंदा हैगा पहला गुरु हुंदा ब्राह्मण, वह भी जाति और बासी पुछदा हैगा। कांशी जाओ, कहते क्या जाति क्या बासी, जे तुहानूं वह नहीं पता, वह मूँह नहीं लाउंदे। ते ए हैगा अपने जिथे वेद मंत्र वगैरह पढ़ी ने, इत्थे जिहड़ा हुंदा हैगा बम जिहड़ा तुहाडी होमे वधाउंदा हैगा। ते तुसी अपने नानक दे विच अपनी होमे मारनी हैगी। किदां मारनी हैगी? जिदां सतगुरु अंगद देव जी ने मरवाई सीगी, मीह नहीं पैन दिता, सब कुछ नहीं। और बिलकदे सीगे, उन्हां कहा वी पार ब्रह्म दे ਉਹਦੇ ਗੀਤ ਗਾਓ ਤੇ ਸਭ ਕੁਝ ਮਿਲੇਗਾ। ਇੱਥੇ ਹੋਮੇ ਉਹਨਾਂ ਦੇ ਕੁਛ ਨਹੀਂ ਕਰਾਉਂਦੇ ਜੀ, ਉਹਨਾਂ ਚ ਗੁੱਸਾ ਨਹੀਂ ਆਉਣ ਦਿੰਦਾ, ਕੁਛ ਨਹੀਂ ਆਉਣ ਦਿੱਤਾ। ਕਾਮ ਕਰੋ ਲੋਭ ਮੋਹ ਕਾਰ ਉਹਨਾਂ ਦਾ ਵਸ ਕੀਤਾ ਜੀ। ਉਹ ਜਿਹੜੇ ਸੀਗੇ ਮਨ ਉਹਨਾਂ ਦੇ ਸਾਫ ਸੀਗੇ, ਉਹਨਾਂ ਨੂੰ ਪ੍ਰੇਮ ਪ੍ਰੇਮ ਚ ਇੱਥੇ ਪਿਆਰ ਹੁੰਦਾ ਹੈਗਾ, ਇੱਥੇ ਪ੍ਰੇਮ ਹੁੰਦਾ ਹੈਗਾ। ਪ੍ਰੇਮ ਨੂੰ ਅਗੈਪੇ ਕਹਿੰਦੇ ਨੇ, ਪਿਆਰ ਨੂੰ ਐਰੋਸ ਕਹਿੰਦੇ ਨੇ। ਇੱਥੇ ਜਿਹੜਾ ਹੈਗਾ ਪ੍ਰੇਮ, ਇੱਕ ਦੂਜੇ ਦੇ ਪ੍ਰੇਮੀ ਬਣ ਜਾਂਦੇ। ਏਕ ਪੈਦਾ ਹਮ ਬਾਰੇ ਪੁੱਛ ਕੇ, ਨਵੇਂ ਨਵੇਂ ਆਏ ਨੇ, ਇਹਨੂੰ ਕਹਿੰਦੇ ਨੇ ਆਪਣੇ ਬਾਲੜੀਆਂ। ਉਹ ਬਾਲੜੀਆਂ ਜਿਹੜੀਆਂ ਸੀ ਸਤਿਗੁਰੂ ਅਮਰਦੇਵ ਜੀ ਦੇ ਹੱਥ ਫੜਾਈਆਂ। ਹੁਣ ਇਹਨਾਂ ਨੂੰ ਸੁਰਤ ਸੀਗੀ, ਸੁਰਤੀ ਆ ਗਈ ਹੈਗੀ। ਹੁਣ ਇਹ ਸੁਰਤੀ ਵਾਲੇ ਸਿੱਖ ਹੈਗੇ ਨੇ। ਇਹਨਾਂ ਨੂੰ ਬੇਸੁਰਤੇ ਕੋਈ ਆਪਣੀ ਕੌਮ ਦੀ ਹੋਮੇ ਕਰਦਾ, ਮੈਂ ਉਹਨੂੰ ਸੁਰਤੀ ਨਹੀਂ ਆਉਂਦੀ। ਇੱਥੇ ਸੁਰਤ ਆ ਗਈ ਹੈਗੀ। ਅਤੇ ਇੱਥੇ ਉਹ ਦੋ ਚੀਜ਼ਾਂ ਕਰ ਸਕਦੇ ਨੇ, ਇੱਕ ਉਹ ਸੁਰਤ
ਪੈਸਾ ਕਮਾਉਣ ਵਿੱਚ ਚਰਾਕੀਆਂ 'ਚ ਜਿੱਦਾਂ ਖੱਤਰੀ ਕਰਦੇ ਸੀਗੇ, ਪ੍ਰਿਥੀ ਚੰਦ ਸੀਗਾ, ਮਨਮੁੱਖ ਬਣ ਸਕਦਾ ਹੈਗਾ, ਇੱਕ ਹੈਗਾ ਗੁਰਮੁਖ, ਇੱਥੇ ਗੁਰਮੁਖ, ਇੱਥੇ ਮਨਮੁੱਖ, ਮਨਮੁੱਖ ਦਾ ਮੂੰਹ ਇੱਧਰ ਹੁੰਦਾ ਹੈਗਾ ਦੁਨੀਆਂ ਵੱਲ ਨੂੰ, ਅਤੇ ਗੁਰਮੁਖ ਦਾ ਹੁੰਦਾ ਹੈਗਾ ਪਾਰਬ੍ਰਹਮ ਵੱਲ ਨੂੰ, ਉਹਦੇ ਨਾਲ ਉਹਦੀ ਜੋੜ ਲੱਗੀ ਹੁੰਦੀ ਗੀ, ਲਿਬ ਲੱਗੀ ਹੁੰਦੀ ਗੀ, ਜਿਹੜਾ ਆਹ ਆਪਣੀਆਂ ਤਰੀਫਾਂ ਭਾਲਦਾ ਹੈਗਾ, ਜਿਹਦਾ ਪੋਲੀਟੀਸ਼ੀਅਨ ਨਵਜੋਤ ਸਿੱਧੂ ਕੌਮ ਜੱਟ ਹੈਗੀ, ਅਤੇ ਉੱਥੇ ਜਦੋਂ ਕੋਰੀਡੋਰ ਦਾ ਉਦਘਾਟਨ ਕੀਤਾ, ਆਪਣੀ ਕੌਮ ਸਿੱਖ ਕਹਿ ਗਿਆ, ਸਿੱਖ ਪੰਥ ਹੈਗਾ, ਕੌਮ ਨਹੀਂ ਹੈਗੀ, ਆਪਣੀ ਕੌਮ ਛੱਡ ਕੇ ਉਹ ਪੱਕਾ ਹਰਾਮੀ ਬਣ ਗਿਆ, ਇਹ ਹੈਗੀ ਇਹਨਾਂ ਦੀ ਅਕਲ, ਇਹ ਹੈਗੇ ਤੁਹਾਡੇ ਆਗੂ, ਇਹਨਾਂ ਨੂੰ ਕੌਣ ਸਿੱਖ ਕਹੇਗਾ, ਇਹ ਤਾਂ ਕੁੜਿਆਰ ਹੈਗੇ ਨੇ, ਕੁੜਿਆਰ ਕੂੜ ਬੋਲਦੇ, ਮਿੱਠਾ ਕੂੜ, ਮਿੱਠਾ ਮਾਖਿਓ ਮਿੱਠਾ, ਵੋਟਾਂ ਤਦੇ ਮਿਲਣਗੇ ਕੂੜ ਬੋਲਣਗੇ, ਜੇ ਸੱਚ ਬੋਲਣਗੇ ਤਾਂ ਬਾਕੜ ਬਚਣਗੇ, ਕਿਸੇ ਨੇ ਨਹੀਂ ਵੋਟ ਦੇਣੀ ਜੇ ਸੱਚ ਬੋਲੋਗੇ ਤਾਂ। 1984 'ਚ ਇੱਕ ਵੀ ਨਹੀਂ ਸਿੱਖ ਮਰਿਆ, ਕਿ ਉਹ ਸਿੱਖ ਨਾਦੀ ਰੂਪ ਹੈਗਾ, ਕੋਈ ਜੱਟ, ਕੋਈ ਹੈ ਤਰਖਾਣ, ਲੁਹਾਰ, ਚੂੜਾ ਚਮਾਰ, ਉਹ ਪੈਦਾ ਹੋਇਆ ਉਹੀ ਮਰਨਗੇ ਨਾ, ਸਿੱਖ ਪੈਦਾ ਨਹੀਂ ਹੋਇਆ ਤਾਂ ਮਰੇਗਾ ਕਿੱਥੋਂ। ਅਤੇ ਇੱਥੇ ਜਿਹੜਾ ਹੈਗਾ ਸੁਰਤੀ ਵਾਲੇ, ਅਤੇ ਉਹ ਮਨਮੁੱਖ ਇੱਧਰ ਮਾਇਆ ਬਣ ਜਾਂਦਾ ਹੈਗਾ, ਜਿੱਦਾਂ ਪ੍ਰਿਥੀ ਚੰਦ ਸੀਗਾ, ਅਤੇ ਜਿਹੜਾ ਗੁਰਮੁਖ ਹੈਗਾ ਉਹ ਪਾਰਬ੍ਰਹਮ ਦੀ ਮਾਇਆ ਬਣ ਜਾਂਦਾ ਹੈਗਾ, ਉਹ ਜਿਹੜਾ ਹੁੰਦਾ ਪਾਰਬ੍ਰਹਮ ਦੀ ਮਾਇਆ ਜਾਂਦਾ, ਉਹਦਾ ਮੂੰਹ ਇੱਧਰ ਹੁੰਦਾ, ਲੋਕੀ ਉਹਨੂੰ ਕਹਿੰਦੇ ਕੁਰਾਹਾ ਕਹਿੰਦੇ ਉਹਨੂੰ, ਉਹ ਨਿਆਰਾ ਹੁੰਦਾ ਹੈਗਾ। ਅਤੇ ਇਹ ਹੈਗਾ ਆਪਣੇ ਪਹਿਲੇ ਸਤਿਗੁਰੂ ਅੰਗਦ ਦੇਵ ਜੀ, ਅਮਰਦੇਵ ਜੀ, ਰਾਮਦਾਸ ਜੀ, ਅਤੇ ਸਤਿਗੁਰੂ ਅਰਜਨ ਦੇਵ ਜੀ, ਅਤੇ ਛੇਵੇਂ ਸਤਿਗੁਰੂ ਸੀਗਾ ਤੇਗ ਬਹਾਦਰ ਜੀ, ਉਹ ਸੀਗੇ ਸਿੱਪਾ ਸਲਾਰ, ਛੇ ਕਰ ਛੇ ਉਪਦੇਸ਼, ਅਤੇ ਉਹ ਸਿੱਪਾ ਸਲਾਰ ਸੀਗੇ ਸਿੱਖੀ ਦੇ, ਉਹਨਾਂ ਨਾਲ ਜਿਹੜੇ ਫੌਜੀ ਸੀਗੇ ਉਹਨਾਂ ਦੇ, ਉਹਨਾਂ ਨੇ ਕੁਰਬਾਨੀ ਦਿੱਤੀ, ਸ਼ੀਸ਼ ਨੇ ਉਹਨਾਂ ਨੇ ਬੋਲਿਆ, ਉਹ ਸਿੱਖ ਸਰੀ ਉਹ ਕੁਰਬਾਨੀ ਦਾ ਸਿਰਾ ਸੀਗੇ। ਅਤੇ ਇਹ ਬਹੁਤ ਸਾਰੀ ਚੀਜ਼ ਹੈਗੀ ਜਿਹੜੀ ਤੁਹਾਨੂੰ ਪਤਾ ਲੱਗ ਜਾਏਗਾ, ਮੇਰੀ ਕਿਤਾਬ ਲਿਖੀ ਕੱਖ ਖੋਲੇ ਲੱਖ, ਉਹ ਪੜ੍ਹੋਗੇ ਤਾਂ ਸਾਰਾ ਜ਼ਿਆਦਾ ਥੋੜ੍ਹਾ ਬੇਸਿਕ ਹੋ ਜਾਏਗਾ। ਮੈਂ ਇੱਥੇ ਤੁਹਾਨੂੰ ਇਹ ਵੀ ਦੱਸ ਦੇਣਾ ਕਿ ਰਾਮ ਰਾਜੇ ਕਿੱਥੇ ਹੈਗਾ, ਇਹ ਹੈਗਾ ਆਪਣੇ ਜਿਹੜੀ ਕਲਯੁਗ ਵਿੱਚ ਚਾਰ ਆਏ ਨੇ, ਇੱਕ ਆਇਆ ਬਾਹਮਣ ਜੋਨ ਦੀ ਬਾਪਟਿਸਟ ਪ੍ਰੋਫਿਟ, ਇਹ ਪ੍ਰੋਫਿਟ ਹੈਗੇ ਇੱਥੇ ਥੱਲੇ, ਜਿਹੜੇ ਤੁਹਾਨੂੰ ਦੁਨਿਆਵੀ ਸਿਕਸ਼ਾ ਦਿੰਦੇ, ਰਾਮਚੰਦਰ ਹੋਇਆ, ਕ੍ਰਿਸ਼ਨ ਹੋਇਆ, ਉਧਰੋਂ ਮੋਜ਼ੇਸ ਹੋਇਆ, ਇਹ ਪ੍ਰੋਫਿਟ ਹੈਗੇ ਨੇ, ਇਹ ਲਾਸਟ ਪ੍ਰੋਫਿਟ ਹੈ ਕਲਯੁਗ ਦਾ, ਪ੍ਰੋਮਿਸ ਪ੍ਰੋਮਿਸ ਲੈਂਡ ਵਿੱਚ ਕੋਈ ਵੀ ਪ੍ਰੋਫਿਟ ਬਣ ਸਕਦਾ ਹੈਗਾ, ਇਹ ਤੁਹਾਡੀ ਹੋਮੇ ਉੱਚੀ ਕਰਦਾ ਹੈਗਾ, ਇੱਥੇ ਪੜ੍ਹਨਾ ਹੈਗਾ ਤਾਂ ਤੁਸੀਂ ਹੋਮੇ ਨੂੰ ਜ਼ਮੀਨ ਵਿੱਚ ਮਿਲਾਉਣਾ ਹੈਗਾ, ਨੀਵਾਂ ਕਰਨਾ ਹੈਗਾ, ਇੱਥੇ ਤੁਹਾਡੀ ਉਹ ਜਿਹੜੀ ਨਾ ਤੁਸੀਂ ਪੁੱਤਰ ਕਿਹੜੇ ਹੈਗੇ ਆ ਉਹ ਯਾਦ ਕਰਾਉਂਦਾ ਹੈ, ਉਹ ਜਿੱਦਾਂ ਮੈਂ ਕਿਹਾ ਨਾ ਪਡੋਰੀ ਨਿਜਰਾਂ ਦਾ ਜੱਟ ਹੈਗਾ, ਉਹ ਇੱਥੇ ਆਹ ਹੈਗਾ ਯਾਦ ਕਰਾਉਂਦਾ, ਇਹਨੇ ਜਿਹੜੇ ਜੂਹ ਸੀਗੇ ਨਾ ਉਹ ਜੂਹ ਬਣ ਗਏ ਸੀ ਜਿਸਮ ਦੇ, ਆਪਣੀ ਕੌਮ ਛੱਡ ਕੇ, ਕੋਈ ਜੁੱਡਾ ਟ੍ਰਾਈਬ ਦਾ, ਕੋਈ ਬੈਂਜਾਮਿਨ ਟ੍ਰਾਈਬ ਦਾ, ਸਾਰੇ ਜੂਹ ਬਣ ਗਏ ਸੀ ਜਿਸਮ ਦੇ, ਜਿੱਦਾਂ ਪਗੜੀ ਅਤੇ ਦਾੜੀ ਨਾਲ, ਲੋਕ ਕਹਿੰਦੇ ਸਿੱਖ ਹੈਗੀ ਇਹਦੀ ਸਿੱਖ ਕੌਮ ਹੈਗੀ, ਜਿੱਦਾਂ ਗੁਰਦੁਆਰਿਆਂ 'ਚ ਸਿੱਖ ਕੌਮ ਦਾ ਪ੍ਰਚਾਰ ਕਰਦੇ ਨੇ, ਉਹ ਤੁਹਾਨੂੰ ਪੱਕੇ ਹਰਾਮੀ ਬਣਾਉਂਦੇ ਨੇ, ਉਹ ਫਨੈਟਿਕ ਬਣਾਉਂਦੇ ਨੇ, ਅਤੇ 1947 'ਚ ਉਹਨਾਂ ਫਨੈਟਿਕ ਨੇ ਇੱਕ ਦੂਜੇ ਨੂੰ ਮਾਰਿਆ ਸੀਗਾ, ਇੱਕੋ ਹੀ ਆਪਣੇ ਜੱਟਾਂ ਨੇ ਜੱਟ ਮਾਰੇ ਅਤੇ ਖੱਤਰੀਆਂ ਨੇ ਖੱਤਰੀ ਮਾਰੇ, ਖੱਤਰੀ ਚਲਾਕ ਹੈਗੇ ਨੇ, ਇਹ ਇੱਕ ਦੂਜੇ ਨੂੰ ਪਛਾਣ ਜਾਂਦੇ ਨੇ, ਜੱਟ ਮੂਰਖ ਹੈਗੇ, ਇਹਨਾਂ ਨੇ ਇੱਕ ਦੂਜੇ ਨੂੰ ਖੂਬ ਮਾਰਿਆ, 1984 'ਚ ਇੱਕ ਵੀ ਨਹੀਂ ਸਿੱਖ ਮਰਿਆ। ਅਤੇ ਇੱਥੇ ਫਿਰ ਤੁਹਾਡੀ ਹੋਮੇ ਵਿੱਚ ਹੀ ਕਰਦੇ ਨੇ, ਉਹ ਜਿਹੜਾ ਬੀਜ ਹੈਗਾ ਜਿਹੜਾ ਤੁਸੀਂ ਜਿਹਦੀ ਤੁਸੀਂ ਇੱਥੇ ਕਰਦੇ ਆ ਹੋਮੇ, ਮੈਂ ਫਲਾਨੇ ਦਾ, ਮੇਰਾ ਪਿਓ ਫਲਾਨਾ ਸੀਗਾ, ਫਲਾਨਾ ਸੀਗਾ, ਰਾਜਾ ਸੀਗਾ, ਅਸੀਂ ਉਹ ਸੀ, ਉਹ ਜਿਹੜੀ ਹੋਮੇ ਉਹ ਤੁਸੀਂ ਬੀਜਣੀ ਹੈਗੀ, ਜਿੱਦਾਂ ਕਣਕ ਦਾ ਦਾਣਾ ਹੁੰਦਾ ਨਾ, ਕਣਕ ਦਾ ਦਾਣਾ ਜਿੰਨਾ ਚਿਰ ਹੈਗਾ ਉਹਦੇ 'ਚ ਹੋਮੇ ਹੈਗੀ, ਜਦੋਂ ਉਹਦੀ ਮਿੱਟੀ 'ਚ ਮਿਲਾ ਦਿਓਗੇ ਨਾ ਫਿਰ ਉਹਦੇ 'ਚ ਪੌਦਾ ਨਿਕਲਦਾ ਹੈਗਾ, ਉਹ ਜਿਹੜਾ ਪੌਦਾ ਹੁੰਦਾ ਨਾ
ਉਹ ਫਿਰ ਹੋਵੇ ਮਰ ਜਾਂਦੀ ਹੈਗੀ। ਉਹ ਹੈਗਾ ਜਿਸ ਮਰਨੇ ਤੇ ਜੱਗ ਡਰੇ ਮੇਰੇ ਮਨ ਚਾਓ, ਉਹ ਹੈਗੀ ਗੱਲ। ਜਦੋਂ ਕਣਕ ਦਾ ਦਾਣਾ ਉੱਗ ਪਵੇ ਨਾ ਤੇ ਵਿੱਚ ਪੌਦਾ ਨਿਕਲੇ ਨਾ, ਉਹਨੂੰ ਕਹਿੰਦੇ ਦਬੀਜਾ। ਉਹਨੂੰ ਫਿਰ ਸੁਰਤ ਆਉਂਦੀ ਕਿ ਪਾਠ ਭਰਾਉਂਦੀ। ਤੇ ਉਹ ਫਿਰ ਪਾਪ ਰਾਮ ਦੇ ਗੁਣ ਗਾਉਂਦਾ ਗਾ। ਇੱਥੇ ਪਾਪ ਰਾਮ ਦੀ ਮਾਇਆ ਹੈਗੀ। ਇੱਥੇ ਹੈਗਾ ਏਕ ਪਿਤਾ ਹਮ ਬਾਰੇ ਕੁਛ ਕੇ, ਹਰ ਇੱਕ ਜਿਹੜਾ ਆਪਣੇ ਜਿਹੜਾ ਇੱਥੇ ਹੈਗਾ, ਹਰ ਇੱਕ ਦਾ ਆਪਣਾ ਆਪਣਾ ਪਿਤਾ ਤੇ ਮਾਤਾ ਪਿਤਾ ਹੈਗੇ ਨੇ। ਇੱਥੇ ਇੱਕ ਹੈਗਾ ਤੇ ਏਕ ਪਿਤਾ ਹਮ ਬਾਰੇ ਕੇ, ਇੱਥੇ ਇੱਕ ਦੂਜੇ ਦੇ ਭਾਈ ਹੈਗੇ ਆ, ਇੱਥੇ ਭਾਈ ਹੈਗੇ ਨੇ। ਜਿਹੜੇ ਸੰਤ ਹੈਗੇ ਸਾਰੇ ਭਾਈ ਹੁੰਦੇ ਨੇ। ਤੇ ਜਿੱਦਾਂ ਸੀ ਮੀਰਾ ਭਾਈ ਸੀਗੀ, ਉਹ ਭਾਈ ਸੀਗੀ, ਭੈਣ ਭੈਣ ਇੱਥੇ ਕੋਈ ਨਹੀਂ ਹੈਗੀ। ਇੱਥੇ ਕੋਈ ਇੱਥੇ ਕਹਿੰਦੇ ਤੁਹਾਡੀ ਰੂਹ ਦਾ ਹੈਗਾ ਸੰਬੰਧ, ਜਿਸਮ ਦਾ ਨਹੀਂ ਹੈਗਾ। ਜਿਸਮ ਦਾ ਸੰਬੰਧ ਇੱਥੇ ਚਲਾ ਜਾਂਦਾ ਹੈਗਾ। ਇੱਥੇ ਭੈਣ ਭਰਾ ਹੁੰਦੇ ਨੇ, ਇੱਥੇ ਨਹੀਂ, ਇੱਥੇ ਸਾਰੇ ਭਾਈ ਹੁੰਦੇ ਨੇ। ਇਸੇ ਨੇ ਜੀਜੇ ਨੇ ਕਿਹਾ ਫਿਸ਼ਰਸ ਆਫ ਮੈਨ, ਇੱਥੇ ਆਦਮੀ ਹੈਗੇ ਨੇ। ਇਹ ਜੇ ਤੁਸੀਂ ਨਿਊ ਟੈਸਟਾਮੈਂਟ ਪੜ੍ਹੋ, ਤੁਹਾਨੂੰ ਇਹ ਜਿਹੜਾ ਹੈਗਾ ਨਾ, ਸਤਿਗੁਰੂ ਨਾਨਕ ਦੇਵ ਜੀ ਸੈਕਿੰਡ ਕਮਿੰਗ ਆਫ ਜੀਜੇ ਦੇ ਕਹਿੰਦੇ, ਉਹਨਾਂ ਦੀ ਬਾਣੀ ਤਦ ਸਮਝ ਆਏਗੀ ਚੰਗੀ ਤਰ੍ਹਾਂ। ਅਤੇ ਮੈਂ ਨਿਊ ਟੈਸਟਾਮੈਂਟ ਦੇ ਪੈਰਾਬਲ ਵਗੈਰਾ ਦੀ ਵਿਆਖਿਆ ਕਰਦਾ। ਮੈਂ ਕ੍ਰਿਸਚੀਅਨ ਨਹੀਂ ਹੈਗਾ, ਮੈਂ ਕ੍ਰਾਈਸਟ ਹੈਗਾ। ਇੱਥੇ ਕ੍ਰਾਈਸਟ ਹੁੰਦਾ। ਸਾਊਥ ਇੰਡੀਆ 'ਚ ਥੋਮਸ ਗਿਆ ਸੀ, ਉਹ ਕ੍ਰਾਈਸਟ ਸੀਗਾ, ਜਿਹਦੇ ਉਹਦੇ ਕਾਮੇ ਸੀਗੇ ਨਾ, ਜਿਹੜੇ ਕੰਮ ਕਰਨ ਵਾਲੇ ਉਹਦੇ ਨਾਂ ਜਿਹੜੇ, ਉਹ ਲੈ ਕੇ ਗਿਆ ਸੀ। ਇੱਥੇ ਜਿਹਨਾਂ ਨੂੰ ਲੈ ਕੇ ਗਿਆ ਉਹ ਸਾਰੇ ਕ੍ਰਾਈਸਟ ਹੁੰਦੇ ਨੇ। ਕ੍ਰਿਸਚੀਅਨ ਕ੍ਰਿਸਚੀਅਨ ਇੱਥੇ ਰਹਿ ਜਾਂਦੀ ਕਿਤਾਬੀ ਕੀੜੇ, ਕਿਤਾਬਾਂ ਪੜ੍ਹ ਪੜ੍ਹ ਕੇ। ਜਿੱਦਾਂ ਬਾਣੀ ਆ ਜਿਹੜੀ ਹੈਗੀ, ਇਹ ਅੱਤ ਖਾਰੀ ਹੈਗੀ, ਜਿਹੜੀ ਵੀਡਾ ਤੁਸੀਂ ਗੁਰਦੁਆਰੇ 'ਚ ਪੜ੍ਹਦੇ ਆ, ਇਹ ਜਿਹੜੀ ਸੁੱਚੀ ਬੀੜ ਸੀਗੀ, ਉਹਦੇ ਕਿਹਾ ਸੀ ਨਾ ਭਾਈ ਮੰਗ ਟੂ ਜਾ ਕੇ ਜਿਲਦ ਬਣਾ ਕੇ ਲਿਆ। ਉਹਨਾਂ ਜਾਂਦੇ ਜਾਂਦੇ ਇੱਕ ਉਤਾਰਾ ਕਰਕੇ ਦੋ ਬੁਲਾਇਆ ਸੀ, ਉਹ ਜਿਹੜੇ ਦੂਜੀ ਸੀਗੀ ਜਿਹੜੀ ਆਪ ਲਿਖਾਰੀ ਲਿਖੀ ਸੀ ਨਾ ਉਹਨਾਂ ਨੇ, ਉਹਨੂੰ ਖਾਰੀ ਬੀੜ ਕਿਹਾ ਸੀ। ਇਹਨੂੰ ਮਨ ਦੇ ਅੰਨੇ ਫੜਨਗੇ, ਆਹ ਜਿਹੜੀਆਂ ਬੀੜਾਂ ਹੈਗੀਆਂ ਤੁਹਾਡੇ ਗੁਰਦੁਆਰਾ, ਇਹ ਤਾਂ ਅੱਤ ਖਾਰੀਆਂ ਨੇ, ਇਹਦੇ 'ਚ 200-300 ਸਫ਼ੇ ਸਾਫ਼ ਕੀਤੇ ਖੱਤਰੀਆਂ ਨੇ। ਅਤੇ ਕਰਤਾਰਪੁਰੇ ਪੀੜ ਦੇ ਦਰਸ਼ਨ ਪ੍ਰੋਫੈਸਰ ਜੋਤ ਸਿੰਘ, ਉਹਦੇ ਤੁਸੀਂ ਪੜ੍ਹੋ ਕਿਤਾਬ ਤਾਂ ਪਤਾ ਅੱਖਾਂ ਖੁੱਲਣਗੀਆਂ। ਪਰ ਜਿਹੜੇ ਹੈਗੇ ਆਮ ਲੋਕ ਜਿਹੜੇ ਹੈਗੇ ਨੇ, ਉਹ ਲੋਕਾਂ ਦੀ ਤਰੀਫ ਭਾਲਦੇ, ਉਹ ਨਿਆਰੇ ਨਹੀਂ ਹੁੰਦੇ। ਇਹ ਕੰਮ ਹੈਗਾ ਇੱਥੇ ਨਿਆਰਾ ਹੋਵੇ ਉਹ ਜਾਂਦਾ ਇੱਥੇ, ਜਿਹੜੇ ਨਿਆਰੇ ਨਹੀਂ ਹੁੰਦੇ ਇੱਥੇ ਲੋਕਾਂ 'ਚ, ਫਿਰ ਉਹਨਾਂ ਦੇ ਤਰੀਫਾਂ ਭਾਲਦੇ ਫਿਰਦੇ। ਅਤੇ ਫਲਾਨਾ ਜੀ ਹੈਗਾ ਜੱਥੇਦਾਰ ਹੈਗਾ ਜੀ, ਫਲਾਨਾ ਹੈਗਾ ਜਿੱਦਾਂ ਭਿੰਡਰਾਂ ਵਾਲਾ ਸੀ, ਉਹ ਨਾ ਸਿੱਖ ਸੀਗਾ ਨਾ ਖਾਲਸਾ, ਉਹ ਟੈਰਰਿਸਟ ਸੀਗਾ। ਹੁਣ ਉਹਨੂੰ ਟੈਰਰਿਸਟ ਇੱਥੇ ਜਦੋਂ ਹੁੰਦਾ ਅੱਜ ਵੀ ਫਿਰ ਪਛਾਣਦਾ ਹੈਗਾ, ਇੱਥੇ ਨਹੀਂ ਪਛਾਣ ਸਕਦਾ। ਇੱਥੇ ਹਰਿਮੰਦਰ ਸਾਹਿਬ ਸੱਚੇ ਪਾਤਸ਼ਾਹ ਗੋਬਿੰਦ ਸਿੰਘ ਜੀ ਨਹੀਂ ਗਏ, ਕਿਉਂ ਇਹ ਹੈਗਾ ਸਿੱਖ ਸੰਤਨ, ਸਿੱਖ ਅਤੇ ਸੰਤਨ ਦਾ ਘਰ ਹੈਗਾ। ਨਾ ਸਿੱਖ ਦਾ ਕੋਈ ਬੈਰੀ ਹੁੰਦਾ, ਨਾ ਸੰਤਾਂ ਦਾ ਕੋਈ ਬੈਰੀ। ਇੱਕ ਕਿਰਪਾਨ ਲੈ ਜਾਣਾ ਹਰਿਮੰਦਰ ਸਾਹਿਬ, ਇਹ ਬੇਵਕੂਫੀ ਨਹੀਂ, ਇਹ ਉਲਟੀ ਹੈਗੀ ਸਿੱਖ ਦੇ। ਉਹ ਸਿੱਖ ਨਹੀਂ ਹੈਗੇ ਜਿਹੜੇ ਕਿਰਪਾਨ ਲੈ ਕੇ ਜਾਂਦੇ, ਉਹ ਹੈਗੇ ਟੈਰਰਿਸਟ, ਹਰਾਮੀ, ਪੱਕੇ ਹਰਾਮੀ। ਉਹ ਹੈਗੀ ਸਿੱਖ ਕੌਮ ਆਪਣੀ ਬਣਾਈ ਬੈਠੇ। ਅਤੇ ਇਹ ਹੈਗਾ ਆਪਣੇ ਰਾਮ ਰਾਜੇ, ਜਿੱਥੇ ਹਰ ਇੱਕ ਆਦਮੀ ਇੱਕ ਦੂਜੇ ਦਾ ਭਾਈ ਹੈਗਾ। ਬਿਸ਼ਕ ਦੀ ਉਹ ਔਰਤ ਹੈਗੀ, ਬਿਸ਼ਕ ਦੀ ਆਦਮੀ ਭਾਈ ਹੈਗੇ ਇੱਥੇ ਸਾਰਾ। ਅਤੇ ਇਹ ਚੀਜ਼ਾਂ ਸਾਰੀਆਂ ਬਹੁਤ ਆਸਾਨ ਹੈਗੀਆਂ ਨੇ ਜੇ ਤੁਸੀਂ ਹਿੰਮਤ ਕਰੋ। ਅਤੇ ਅੱਛਾ, ਰਾਗ ਤੇ ਨਾਲ ਸਹੀ ਮਹੱਲਾ ਤੀਜਾ, ਸਤਿਗੁਰੂ ਅਮਰਦੇਵ ਜੀ ਦਾ। ਇਹ ਅਮਰਦੇਵ ਹੈਗੇ, ਦਾਸ ਨਹੀਂ ਹੈਗੇ, ਰਾਮਦਾਸ। ਜਦੋਂ ਉਹਦੇ ਨਾਲ ਸੀਲਡ ਟੂ ਸੈਲ ਰਿਕਾਰਡ ਹੁੰਦਾ ਗੁਰਮੁਖ, ਉਹ ਦਾਸ ਹੁੰਦਾ ਹੈਗਾ। ਅਤੇ ਸੰਤ ਜਿਹੜੇ ਹੁੰਦੇ ਉਹ ਸਿੰਘ ਨਹੀਂ ਹੁੰਦੇ, ਉਹ ਦਾਸ ਹੁੰਦੇ ਨੇ। ਆ ਜਿਹੜੇ ਫਲਾਨਾ ਸੰਤ ਹੈਗਾ ਜੀ, ਉਹਦੇ ਨਾਂ ਵੀ ਪੜ੍ਹੋ ਤਾਂ ਉਹਦਾ ਸਿੰਘ ਲੱਗਾ ਹੁੰਦਾ। ਸਿੰਘ ਤਾਂ ਖਾਲਸੇ ਹੁੰਦੇ ਤੀਜਾ ਪੰਥ ਦੇ, ਜਿਹੜੇ ਦਾਸ ਹੁੰਦੇ ਚੌਥੇ ਪੰਥ ਦੇ, ਜਿਹੜੇ ਸੰਤਾਂ ਦੇ ਹੁੰਦੇ ਤਾਂ ਚੌਥੇ ਪੰਥ ਦੇ ਉਹ ਆਦਮੀ। ਇੱਥੇ ਹੈਗਾ ਅੱਗੇ ਹੁਣ ਜਿਹੜਾ ਨਾ ਏਕਮਕਾਰ ਜਿਹੜਾ ਹੈਗਾ ਨਾ ਲਿਖਿਆ ਆ, ਇਹਨੂੰ ਲੋਕਾਂ ਨੂੰ ਏਕਮਕਾਰ ਪੜ੍ਹਦੇ ਨੇ, ਇਹ ਗਲਤ ਹੈਗਾ।
ਇਹ ਹੈਗਾ ਹਰ ਏਕੰਕਾਰ ਤੇ ਹਰੀ ਓਮ ਸ਼ਾਂਤੀ ਤੋਂ ਬਣਿਆ ਹੈਗਾ। ਤੇ ਉਹਦੀ ਸਾਰੀ ਜਾਣਕਾਰੀ ਲਈ ਕਿਤਾਬ ਮੇਰੀ ਪੜ੍ਹੋ, ਪਤਾ ਲੱਗੇਗਾ ਇਹ ਹਰ ਏਕੰਕਾਰ ਸਤ ਗੁਰ ਪ੍ਰਸਾਦ। ਹੁਣ ਸਤ ਗੁਰ ਹੈਗਾ ਦੋ ਅਰਥਾਂ ਦਾ ਬਣਿਆ, ਇੱਕ ਹੈਗਾ ਸਤ ਤੇ ਦੂਜਾ ਹੈਗਾ ਗੁਰ। ਸਤ ਹੈਗਾ ਜਿਹੜਾ ਕਿ ਅਬਸੋਲਿਊਟ ਟਰੁੱਥ ਹੈਗਾ, ਗੋਸਪਲ ਟਰੁੱਥ, ਤੇ ਗੁਰ ਹੈਗਾ ਢੰਗ। ਕਈ ਦਿਨ ਮੈਂ ਆਹ ਸਵਾਲ ਕੱਢਣਾ ਇਹਦਾ ਗੁਰ ਕੀ ਹੈਗਾ ਫਾਰਮੂਲਾ, ਉਹ ਹੈਗਾ ਲੋਜੀਕਲ ਰੀਜਨਿੰਗ। ਜਦੋਂ ਤੁਸੀਂ ਲੋਜੀਕਲ ਰੀਜਨਿੰਗ ਕਰੋਗੇ ਤਾਂ ਉਹਦੀ ਐਂਡ ਪ੍ਰੋਡਕਟ ਨੂੰ ਕਹਿੰਦੇ ਲੋਗੋ, ਲੋਗੋ ਉਹਦਾ ਨਾਮ ਹੈਗਾ। ਇਸ ਕਰਕੇ ਸਤ ਗੁਰ ਪ੍ਰਸਾਦ, ਪ੍ਰਸਾਦ ਕੀ ਹੈਗਾ ਲੋਗੋ ਉਹਦਾ ਨਾਮ। ਜੇ ਸੱਤ ਦੇ ਗੁਰ ਨਾਲ ਤੁਸੀਂ ਸੋਚੋਗੇ ਤਾਂ ਜਿਹੜੀ ਐਂਡ ਪ੍ਰੋਡਕਟ ਹੋਏਗੀ ਉਹ ਨਾਮ ਹੈਗਾ ਉਹਦਾ, ਸਤਿਗੁਰ ਪ੍ਰਸਾਦ ਉਹਦੇ ਏਦਾਂ ਮਿਲਦਾ ਨਾਮ। ਤੇ ਉਹ ਦੇਵਤੇ ਬਹਿੰਦਾ ਇੱਥੇ, ਤੁਹਾਨੂੰ ਆਪ ਕਰਨਾ ਪੈਂਦਾ ਉਹ ਫਿਰ ਲੋਜੀਕਲ ਰੀਜਨਿੰਗ, ਕੋਈ ਹੋਰ ਨਹੀਂ ਕਰਕੇ ਦਿੰਦਾ। ਸੁਣੋ ਹਰ ਇੱਕ ਦੀ ਗੱਲਾਂ, ਉਹਨੂੰ ਦੇਵਤੇ ਲੈ ਕੇ ਲਿਆਓ, ਕਸਵੱਟੀ ਇੱਥੇ ਹੈਗਾ ਹਰ, ਉਹਨੂੰ ਲੋਜੀਕਲ ਰੀਜਨਿੰਗ ਦੀ ਕਸਵੱਟੀ ਤੇ ਸੋਚੋ, ਫਿਰ ਸੱਤ ਨਿਕਲਦਾ ਵਿੱਚੋਂ। ਜਿੱਦਾਂ ਕਹਿ ਦਿੰਦੇ ਜੀ 1984 ਚ ਇੰਨੇ ਸਿੱਖ ਮਰ ਗਏ ਜੀ ਉੱਥੇ, ਉਹ ਸੁਣਿਆ ਤੁਸੀਂ, ਲੋਕਾਂ ਨੇ ਦੇਖੇ ਮਰੇ ਹੈਗੇ ਨੇ, ਉਹ ਲੋਕ ਕਹਿੰਦੇ ਨਾ ਵੀ ਉਹ ਮਰ ਗਏ ਨੇ, ਪਰ ਤੁਸੀਂ ਆਪ ਸੋਚਣਾ ਹੈਗਾ ਉਹ ਸਿੱਖ ਮਰੇ ਸੀ ਕਿ ਕੌਮ ਮਰਿਆ ਸੀ। ਜੰਮਿਆ ਤਾਂ ਜੱਟ ਸੀਗਾ, ਕੋਈ ਚੂੜਾ, ਕੋਈ ਛਮਾਰ, ਕੋਈ ਖੱਤਰੀ, ਕੋਈ ਲੋਹਾਰ, ਕੋਈ ਤਰਖਾਣ, ਜਿਹੜਾ ਜੰਮੀ ਚੀਜ਼ ਉਹੀ ਮਰੇਗੀ ਨਾ। ਸਿੱਖ ਤਾਂ ਨਾਦੀ ਰੂਪ ਹੈਗਾ, ਬੋਲਿਆ ਪਤਾ ਲੱਗਦਾ ਕੋਈ ਸਿੱਖਿਆ ਕਿ ਨਹੀਂ। ਸਿੱਖ ਤਾਂ ਨਾ ਪੈਦਾ ਹੁੰਦਾ ਤੇ ਨਾ ਮਰਦਾ ਹੈਗਾ, ਤੇ ਉੱਥੇ ਫਿਰ ਪਤਾ ਲੱਗਦਾ ਵੀ ਇਹ ਕੂੜ ਬੋਲ ਰਹੇ ਨੇ। ਕੂੜ ਡੋਬੇ ਕੂੜ, ਕੂੜ ਜਦੋਂ ਕੂੜ ਡੁੱਬਿਆ ਜਦੋਂ 1984 ਚ ਡੁੱਬਿਆ, 1947 ਚ ਡੁੱਬਿਆ। ਜੇ ਤੁਸੀਂ ਸੱਤ ਬੋਲੋਗੇ, ਪਾਰ ਬ੍ਰਹਮ ਦਾ ਹੱਥ ਤੁਹਾਡੇ ਉੱਪਰ ਹੈਗਾ, ਤੁਹਾਨੂੰ ਕੋਈ ਆਂਚ ਨਹੀਂ ਆਏਗੀ। ਥੋੜ੍ਹਾ ਚਿਰ ਹੋਇਆ 17 April ਨੂੰ ਮੈਂ ਲੰਡਨ ਗਿਆ ਸੀਗਾ, ਤੇ ਉੱਥੇ ਆਉਂਦਿਆਂ ਮੈਂ ਉਹ ਪੌੜੀਆਂ ਚੜ੍ਹ ਰਿਹਾ ਸੀਗਾ ਤੇ ਪਿੱਛੇ ਨੂੰ ਉੱਟ ਕੇ ਮੇਰੇ ਸਿਰ 'ਚ ਸੱਟ ਲੱਗੀ ਤੇ 3 ਹੱਡੀਆਂ ਟੁੱਟ ਗਈਆਂ ਗਰਦਨ ਦੀਆਂ। ਮੈਂ ਬੱਸ 'ਚ ਚੜ੍ਹ ਕੇ ਆ ਗਿਆ, ਕੋਈ ਦਰਦ ਨਹੀਂ ਹੋਇਆ। ਤੇ ਇੱਥੇ ਆ ਕੇ ਮੈਂ ਘਰ ਆ ਕੇ ਕਿਹਾ ਮੈਂ ਜਾਣਾ ਹੋਸਪਿਟਲ ਚੈੱਕ, ਪਰ ਮਰਮ ਪੱਟੀ ਕਰਾਇਆ ਵਾ। ਉੱਥੇ ਗਿਆ ਤਾਂ ਕਹਿੰਦੇ ਤੇਰੀਆਂ ਤਾਂ ਹੱਡੀਆਂ ਟੁੱਟੀਆਂ ਆਈਆਂ ਨੇ। ਉੱਥੇ ਮੈਨੂੰ ਉਹਨਾਂ ਨੇ ਫਿਰ ਰੱਖਿਆ, 4-5 ਦਿਨ ਰੱਖਿਆ, ਤੇ ਡਾਕਟਰ ਆਏ ਤੇ ਦੇਖਿਆ ਵੀ ਮੇਰਾ ਕੋਈ ਹੋਰ ਨੁਕਸਾਨ ਨਹੀਂ ਹੋਇਆ, ਸਾਰੀਆਂ ਚੀਜ਼ਾਂ ਨਬ ਸਭ ਠੀਕ ਹੈਗਾ। ਕਹਿੰਦੇ ਤੇਰੀ ਸਪਾਈਨਲ ਕੋਰਡ ਨੂੰ ਕੋਈ ਜ਼ਰਬ ਨਹੀਂ ਆਈ, ਉਹ ਪਾਰ ਬ੍ਰਹਮ ਨੇ ਰੱਖਿਆ ਮੈਨੂੰ। ਤੇ ਉਹਦਾ ਮੈਂ ਸ਼ੁਕਰ ਗੁਜ਼ਾਰ ਕਰਦਾ ਕਿ ਉਹਨੇ ਮੈਨੂੰ ਬਚਾਇਆ। ਉਹ ਬੜਾ ਡੇਂਜਰਸ ਸੀਗੀ, ਮੈਂ ਮਰ ਵੀ ਸਕਦਾ ਸੀਗਾ। ਤੇ ਇਹ ਉਹਦਾ ਜਦੋਂ ਕਰੋ ਤੁਸੀਂ ਘਰ ਵੜੋ, ਉਹ ਰੱਖ ਹੀ ਰੱਖਦਾ ਤੁਹਾਡੀ। ਜੇ ਤੁਹਾਡਾ ਪਿਓ ਜਿਹੜਾ ਹੈਗਾ ਕੱਚਾ ਕੱਚਾ ਪਿਓ ਜਿਹੜਾ ਹੈਗਾ, ਜੇ ਤੁਹਾਨੂੰ ਕੋਈ ਮਾਰਨ ਆਵੇ ਤਾਂ ਉਹ ਡੰਡਾ ਲੈ ਕੇ ਪੈਂਦਾ ਜਿਹੜਾ ਆਉਂਦਾ ਹੈਗਾ ਮਾਰਨ ਨੂੰ, ਉਹ ਆਪ ਪਹਿਲਾਂ ਮਰਦਾ ਫਿਰ ਤੁਹਾਨੂੰ ਕੋਈ ਮਾਰ ਸਕਦਾ ਹੈਗਾ। ਜੇ ਉਹ ਇੰਨੀ ਰਾਖੀ ਰੱਖਦਾ ਹੈਗਾ ਤੇ ਪਾਪ ਬ੍ਰਹਮ ਜਿਹੜਾ ਕਿ ਸਾਰੀ ਦੁਨੀਆਂ ਜਗਤ ਦਾ ਹੈਗਾ ਪਿਓ, ਉਹ ਕਿੰਨੀ ਕੁ ਰਾਖੀ ਰੱਖੇਗਾ, ਉਹ ਸੰਭਾਲ ਬਹੁਤ ਚੰਗੀ ਰੱਖਦਾ ਹੈਗਾ। ਚਲੋ ਹਰ ਏਕੰਕਾਰ ਸਤਿਗੁਰ ਪ੍ਰਸਾਦ। ਹਮ ਭੀਖਕ, ਭੀਖਕ ਹੁੰਦਾ ਜਿਹੜਾ ਜਿਹੜਾ ਮੰਗਦਾ ਹੋਵੇ, ਜਿਹੜਾ ਭੀਖ ਮੰਗਦਾ ਹੋਵੇ। ਹਮ ਭੀਖ ਪੈਖਾਈ, ਇਸੇ ਮੰਗਤੇ ਹੈਗੇ ਆ ਤੇਰੇ, ਤੂੰ ਨਿਜ ਪਤ ਹੈ ਦਾਤਾ। ਤੂੰ ਜਿਹੜਾ ਹੈਗਾ ਹਮੇਸ਼ਾ ਨਜ ਨਿਜ ਹੁੰਦਾ, ਉਹਦਾ ਜਿਹੜਾ ਅਸਲ ਜਿਹੜਾ ਰਿਐਲਿਟੀ ਹੈਗੀ, ਜਿਹੜਾ ਅਸਲ ਸਰੂਪ ਹੈਗਾ ਉਹਦਾ, ਉਹ ਕੀ ਹੈਗਾ ਪੱਤ, ਪੱਤ ਰੱਖਦਾ ਤੁਹਾਡੀ। ਜੇ ਸੱਤ ਬੋਲੋਗੇ ਤਾਂ ਪੱਤ ਰਹੇਗੀ, ਜਿੱਦਾਂ 1947 ਵਿੱਚ ਤੇ ਉਹ ਮੇਰੇ ਫਾਦਰ ਨੂੰ ਇਹ ਪਤਾ ਸੀ ਇਹ ਜਿਹੜਾ ਗਿਆਨ ਹੈਗਾ, ਤੇ ਉਹਨੇ ਬਥੇਰਾ ਲੋਕਾਂ ਨੂੰ ਕਿਹਾ ਕਿ ਆਪਣੀ ਕੌਮ ਨਾ ਬਦਲੋ, ਜੱਟ ਹੈਗੇ ਤੁਸੀਂ ਸਿੱਖ ਜੱਟ ਨਾ ਬਣੋ, ਜਿੰਨਾ ਆਪਣੀ ਕੌਮ ਸਿੱਖ ਬਣਾਓ। ਜੇ ਪਿਓ ਬਦਲ ਲਿਆ, ਉਹਨੇ ਪਿਓ ਨੇ ਜੁੱਤੀ ਖੋਲ ਕੇ ਘਰੋਂ ਕੱਢ ਦੇਣਾ ਤੁਹਾਨੂੰ। ਤੇ ਉਹੀ ਗੱਲ ਹੋਈ ਸੀ 1947 ਦੀ, ਘਰੋਂ ਕੱਢ ਦਿੱਤਾ ਜੁੱਤੀ ਮਾਰ ਕੇ। ਜਦੋਂ ਗੁਰਦੁਆਰੇ ਗਿਆ ਉੱਥੇ ਵੀ ਜਾਂਦੇ ਹਾਂ, ਉੱਥੇ ਬਣਾ ਲੈਂਦੇ ਹਾਂ, ਉਹ ਨਾਨਕ ਕਹਿੰਦਾ ਤੂੰ ਆਪਣੇ ਪਿਓ ਦਾ ਤਾਂ ਵੀ ਬਣਿਆ, ਮੇਰਾ ਕਿਵੇਂ ਬਣ ਜਾਏਗਾ, ਦੌੜ ਇੱਥੋਂ।
ਜਿੱਦਾਂ ਇੱਕ ਯਤੀਮ ਹੁੰਦੇ, ਯਤੀਮਾਂ ਦੀ ਤਰ੍ਹਾਂ ਫਿਰ ਉਧਰੋਂ ਆਏ ਸੀ ਰੱਬ ਰਾਖੇ। ਰੱਬ ਰਾਖੇ ਹੁੰਦਾ ਜਿਹੜੀ ਜੈਸੀ ਨੀਅਤ ਵੈਸਾ ਫਲ। ਪਿੰਡਾਂ ਦੇ ਲੋਕਾਂ ਦੀ ਨੀਅਤ ਚੰਗੀ ਸੀ, ਉਹਨਾਂ 'ਤੇ ਰੱਬ ਦਾ ਹੱਥ ਰੱਖਿਆ। ਸ਼ਹਿਰ ਦੇ ਲੋਕ ਜਿਹੜੇ ਸੀ ਉਹ ਜ਼ਿਆਦਾ ਮਰੇ ਸੀਗੇ ਬਦ ਨੀਅਤ। ਹੁਣ ਜਿਹੜਾ ਹੁਣ ਸਮਾਂ ਆ ਰਿਹਾ ਹੈਗਾ ਇਹਦੇ 'ਚ ਉਹਦੇ ਨਾਲ ਵੀ ਜ਼ਿਆਦਾ ਹੋਣੀ ਗਈ ਮਾਰ ਕੁਟਾਈ। ਆਪਣੇ ਲੋਕ ਸਿੱਖ ਕੌਮ ਦਾ ਪ੍ਰਚਾਰ ਖੂਬ ਕਰਦੇ ਨੇ ਗੁਰਦੁਆਰੇ 'ਚ, ਅਤੇ ਉਹੀ ਕਰਦੇ ਨੇ ਦੂਜੇ ਮੁਸਲਮਾਨ ਕੌਮ। ਇਹ ਫਿਰ ਉਹ ਜਿੱਦਾਂ 1947 'ਚ ਹੋਇਆ ਸੀ ਉੱਦਾਂ ਦਾ ਫਿਰ ਫਸਾਦ ਉਹਨਾਂ ਦਾ ਹੈਗਾ। ਉਹਦਾ ਇਹੋ ਹੀ ਇਲਾਜ ਹੈਗਾ ਕਿ ਤੁਸੀਂ ਰਾਮ ਰਾਜੇ 'ਚ ਬਣੋ, ਪਹਿਲਾਂ ਆਪਣੇ ਪਿਓ ਦੇ ਬਣੋ, ਫਿਰ ਪਾਰ ਬ੍ਰਹਮ ਦੇ ਬਣੋਗੇ। ਸਨ ਆਫ ਮੈਨ ਟੂ ਸਨ ਆਫ ਗੋਡ, ਪਹਿਲਾਂ ਬੋਰਨ ਆਫ ਵਾਟਰ, ਆਹ ਵਾਟਰ ਹੈਗਾ ਬੋਰਨ ਆਫ, ਦੈਨ ਬੋਰਨ ਆਫ ਸਪਿਰਿਟ। ਬਾਈਬਲ 'ਚ ਸਾਰਾ ਕੁਛ ਹੈਗਾ। ਬਾਈਬਲ ਪੜ੍ਹਨ ਨਾਲ ਕੋਈ ਤੁਹਾਡਾ ਨੁਕਸਾਨ ਨਹੀਂ ਹੈਗਾ, ਤੁਸੀਂ ਕ੍ਰਾਈਸਟ ਹੁੰਦੇ ਆ, ਕ੍ਰਿਸਚੀਅਨ ਨਹੀਂ ਹੈਗੇ। ਇਹ ਜਿਹੜੇ ਕ੍ਰਿਸਚੀਅਨ ਹੈਗੇ ਇਹਨਾਂ ਨੂੰ ਦੱਸੋਗੇ ਫਿਰ ਤੁਸੀਂ ਆਹ ਪੈਰਾਂ ਬਦਲ ਮਤਲਬ ਰਾਹ ਹੈਗਾ, ਇਹ ਨਹੀਂ ਸਮਝ ਸਕਦੀ ਉਹਨੂੰ। ਮੈਂ ਜਾਣਾ ਆਕਸਫੋਰਡ ਯੂਨੀਵਰਸਿਟੀ ਉਹ ਪ੍ਰੋਫੈਸਰ ਵਗੈਰਾ ਹੈਗੇ ਨੇ, ਇੱਕ ਔਰਤ ਹੈਗੀ ਜੌਨ 4 ਵਿੱਚ ਸਮੈਰੀਟਨ ਵੂਮੈਨ, ਉਹ ਬੜੀ ਗਿਆਨਣ ਸੀਗੀ। ਉਹਨੇ ਉਹਨੂੰ ਜੀਜ਼ੇ ਨੂੰ ਖੂਬ ਗਿਆਨ ਕਰਕੇ ਉਹਨੂੰ ਕਿਹਾ ਤੂੰ ਤਾਂ ਇੱਕ ਪ੍ਰੋਫਿਟ ਲੱਗਦਾ ਮੈਨੂੰ, ਉਹਨੇ ਪਛਾਣ ਲਿਆ। ਕਹਿੰਦੀ ਜਦੋਂ ਕ੍ਰਾਈਸਟ ਆਇਆ ਨਾ ਉਹ ਸਾਨੂੰ ਸਾਰੀਆਂ ਚੀਜ਼ਾਂ ਦੱਸੇਗਾ। ਫਿਰ ਕ੍ਰਾਈਸਟ ਨੇ ਉਹਨੂੰ ਦੱਸਿਆ ਮੈਂ ਹੀ ਕ੍ਰਾਈਸਟ ਹੈਗਾ। ਉਹ ਜਦੋਂ ਉਹਨੇ ਦੱਸਿਆ ਕਿ ਮੈਂ ਸਤਿਗੁਰੂ ਹੈਗਾ, ਅਤੇ ਉਹ ਪਿੰਡ ਗਈ ਬੜੀ ਖੁਸ਼ੀ ਖੁਸ਼ੀ ਜਾ ਕੇ, ਕਹਿੰਦੀ ਮੈਂ ਤਾਂ ਲੱਭ ਲਿਆ ਗਾ ਪਰ ਮੇਰਾ ਯਕੀਨ ਨਾ ਕਰੋ, ਜਾ ਕੇ ਖੁਦ ਤੁਸੀਂ ਉਹਨੂੰ ਪਰਖੋ ਕਿ ਉਹ ਸਤਿਗੁਰੂ ਪਰਖੀ ਦਾ ਹੈਗਾ ਦੇਖੀ ਦਾ ਨਹੀਂ ਹੈਗਾ। ਤਾਂ ਸਾਰੇ ਲੋਕ ਜਿਹੜੇ ਸੀਗੇ ਪਿੰਡ ਦੇ ਉਹਨੂੰ ਉਹਦਾ ਸਵਾਗਤ ਕਰਨ ਲਈ ਬਾਹਰ ਖੜੇ ਹੋਏ ਵੀ ਆ ਸਾਡੇ ਪਿੰਡ ਆ ਤੂੰ, ਅਤੇ ਉਹਦਾ 2 ਦਿਨ ਉੱਥੇ ਰਿਹਾ ਕਿ ਜ਼ਿਆਦਾ ਦਿਨ ਉਹਨਾਂ ਨੂੰ ਪ੍ਰਚਾਰ ਦੀ ਜ਼ਰੂਰਤ ਨਹੀਂ ਪਈ। ਪਹਿਲਾਂ ਉਹਨੇ ਤਨ ਬਾਰੇ ਦੱਸਿਆ ਸਾਰਾ ਕੁਛ, ਦੂਜੇ ਦਿਨ ਮਨ ਬਾਰੇ ਦੱਸਿਆ। ਤਨ ਮਨ ਉਹਨਾਂ ਦਾ ਨਿਰਮਲ ਹੋ ਗਿਆ, ਉਹਨਾਂ ਨੂੰ ਹੋਰ ਕੋਈ ਜ਼ਰੂਰਤ ਨਹੀਂ, ਖਾਲਸ ਹੋ ਗਿਆ। ਉਹ ਜਿਹੜਾ ਖਾਲਸ ਹੋ ਗਿਆ ਉਹਨੂੰ ਕੀ ਜ਼ਰੂਰਤ ਹੈਗੀ। ਪਰ ਜਦੋਂ ਉਹਨੇ ਦੱਸਿਆ ਵੀ ਟੈਂਪਲ 'ਚ ਜਿੱਥੇ ਲੋਕ ਹਰਾਮੀ ਸੀਗੇ, ਕਿ ਉਹਨਾਂ ਨੇ ਜੀਵ ਜਿਹੜੇ ਜਿਸਮ ਦੇ ਬਣੇ ਸੀ, ਕੋਈ ਬੈਂਜਾਮਿਨ ਟ੍ਰਾਈਬ ਦਾ, ਕੋਈ ਲੀਵਾਈ ਟ੍ਰਾਈਬ ਦਾ, ਕੋਈ ਜੂਡਾ ਟ੍ਰਾਈਬ ਦਾ, ਜੂ ਬਣ ਗਏ ਜਿਸਮ ਦੇ। ਜਦੋਂ ਜਿਸਮ ਦੇ ਬਣ ਗਏ ਉਹ ਇਬਰਾਹਮ ਨਾਲ ਆਪਣਾ ਤੋੜਕ ਉਹਨਾਂ ਦਾ ਟੁੱਟ ਗਿਆ, ਕਿ ਇਬਰਾਹਮ ਜੂ ਨਹੀਂ ਸੀਗਾ ਜਿਸਮ ਦਾ, ਉਹ ਤਾਂ ਉਹ ਸੀਗਾ ਸਮੈਟਿਕ ਰੇਸ ਦਾ। ਨਹੀਂ ਤਾਂ ਜਿਹੜੇ ਇਸਮਾਇਲ ਦੇ ਨਾਲ ਸੀ ਵੱਡਾ ਮੁੰਡਾ ਸੀ ਉਹ ਵੀ ਜੀਵ ਹੋਣੇ ਸੀਗੇ। ਅਤੇ ਜਦੋਂ ਉੱਥੇ ਗਿਆ ਜਿਹੜਾ ਪੱਕੇ ਹਰਾਮੀਆਂ ਵਿੱਚ ਮੰਦਰ ਵਿੱਚ, ਉਹਨਾਂ ਦੇ ਕਹਿੰਦਾ ਕਿ ਮੈਂ ਕ੍ਰਾਈਸਟ ਹੈਗਾ। ਪਹਿਲਾਂ ਉਹਨਾਂ ਨੂੰ ਪਤਾ ਸੀ ਵੀ ਇਹ ਕ੍ਰਾਈਸਟ ਹੈਗਾ, ਪਰ ਉਹਦੇ ਮੂੰਹ 'ਚ ਨਿਕਲਾਉਣਾ ਚਾਹੁੰਦੇ ਸੀ ਤਾਂ ਕਿ ਉਹਨੂੰ ਫਿਰ ਉਹਨੂੰ ਫੜ ਲਈਏ। ਅਤੇ ਜਦੋਂ ਉਹਨੇ ਕਿਹਾ ਨਾ ਮੈਂ ਕ੍ਰਾਈਸਟ ਹੈਗਾ, ਕਹਿੰਦੇ ਤੈਨੂੰ ਉੱਦਾਂ ਤਾਂ ਨਹੀਂ ਸੀ ਮਾਰਨਾ ਵੀ ਤੂੰ ਸਾਬਤ ਭੰਗ ਕਰਦਾ, ਤੂੰ ਆਹ ਕਰਦਾ ਹੈਗਾ, ਤੈਨੂੰ ਮਾਰਨਾ ਹੁਣ ਕਿ ਤੂੰ ਆਪਣੇ ਆਪ ਨੂੰ ਰੱਬ ਕਿਹਾ ਹੈਗਾ, ਕਿ ਉਹ ਜਿਹੜਾ ਪੁੱਤਰ ਹੁੰਦਾ ਪਿਓ ਨੂੰ ਰਿਪ੍ਰਜੈਂਟ ਕਰਦਾ ਹੈਗਾ, ਅਤੇ ਹੁਣ ਤੈਨੂੰ ਜ਼ਰੂਰ ਮਾਰਾਂਗੇ, ਤੂੰ ਆਪਣੇ ਆਪ ਨੂੰ ਰੱਬ ਪਾਰ ਬ੍ਰਹਮ ਕਿਹਾ ਹੈਗਾ। ਪਾਰ ਬ੍ਰਹਮ ਨੂੰ ਐਲੋਹੀਅਮ ਕਹਿੰਦੇ, ਐਲੋਹੀਅਮ ਪਾਰ ਬ੍ਰਹਮ ਅਤੇ ਅੱਲਾ ਇੱਕ ਬਰਾਬਰ ਹੈਗੇ ਨੇ, ਖੁਦਾ ਅਤੇ ਬ੍ਰਹਮਾ ਅਤੇ ਯਾਵੇ ਇੱਕ ਬਰਾਬਰ ਹੈਗੇ। ਆਹ ਬ੍ਰਹਮਣ ਬ੍ਰਹਮਾ ਨੇ ਬਣਾਇਆ ਪੌਰ ਵਿੱਚ, ਮੇਰੇ ਰੂਹ ਜਿਹੜੀ ਉਹ ਪਾਰ ਬ੍ਰਹਮ ਦੀ ਹੈਗੀ। ਅਤੇ ਕਹਿੰਦੇ ਉੱਦਾਂ ਤਾਂ ਵੀ ਮਾਰਨਾ ਤੈਨੂੰ ਹੁਣ ਜ਼ਰੂਰ ਮਾਰਾਂਗੇ, ਅਤੇ ਉਹਨੂੰ ਫਿਰ ਵੱਟੇ ਲੈ ਕੇ ਪੈ ਗਏ। ਉੱਧਰ ਦੇਖੋ ਉਹ ਸੇਵਾ ਕੀਤੀ ਸਮੈਰੀਟਨ ਨੇ, ਉੱਧਰ ਵੱਟੇ ਲੈ ਕੇ ਪੈ ਗਏ ਕਿ ਉਹ ਹਰਾਮੀ ਸੀਗੇ, ਪੱਕੇ ਹਰਾਮੀ। ਇਹ ਜਿਹੜਾ ਗਿਆਨ ਹੈਗਾ ਇਹ ਜਿਹੜੇ ਉਹ ਲੋਕ ਹੈਗੇ ਜਿਹੜੇ ਆਪਣੇ ਆਪਣੀ ਸਿੱਖ ਕੌਮ ਕਹਿੰਦੇ ਨੇ ਉਹਨਾਂ ਲਈ ਨਹੀਂ ਹੈਗਾ, ਉਹ ਹੈਗੇ ਪੱਕੇ ਹਰਾਮੀ। ਹਰਾਮੀਆਂ ਲਈ ਉਹਨਾਂ ਦੇ ਹੈਗਾ ਜਿਹੜੇ ਆਪਣੇ ਪਿਓ ਦੇ ਹੈਗੇ, ਕੋਈ ਚੂੜਾ ਹੈਗਾ, ਚਮਾਰ ਹੈਗਾ, ਗੱਜ ਕੇ ਕਹਿੰਦਾ ਹੈਗਾ ਆਪਣੀ। ਰਵਿਦਾਸ ਜੀ ਸਾਰਿਆਂ ਨੇ ਹਰ ਇੱਕ ਨੇ ਦੱਸਿਆ ਮੈਂ ਚਮਾਰ ਹੈਗਾ। ਕਬੀਰ ਜੀ ਜੁਰਾਹੇ ਸਨ, ਭਗਤ ਧੰਨਾ ਭਗਤ ਜੱਟ ਸੀਗਾ, ਹਰ ਇੱਕ ਨੇ ਆਪਣੀ ਜਾਤ ਦੱਸੀ। ਬ੍ਰਹਮ ਕੇ ਬੇਟੇ ਸ਼ਬਦ ਪਛਾਤਾ, ਤਦ ਬ੍ਰਹਮ ਸ਼ਬਦ ਪਛਾਤ ਹੁੰਦਾ ਹੈਗਾ, ਉੱਦਾਂ ਨਹੀਂ ਹੁੰਦਾ ਹੈਗਾ। ਚਲੋ
ਪੱਤ ਉਹ ਜਿਹੜਾ ਆਪਣੇ ਪਿਓ ਤੁਹਾਡੀ ਪੱਤ ਰੱਖਦਾ ਹੈਗਾ ਨਾ ਘਰ ਚ, ਕੋਈ ਆਉਂਦਾ ਤੁਹਾਨੂੰ ਮਰ ਤੇ ਉਹ ਆਪ ਡੰਡਾ ਲਾ ਕੇ ਪੈਂਦਾ ਉਹਨੂੰ, ਤੁਹਾਡੀ ਪੱਤ ਰੱਖਦਾ ਤੇ ਉਹ ਵੱਡਾ ਪਿਓ ਸਾਡਾ ਕਿੰਨੀ ਕੁ ਪੱਤ ਰੱਖੇਗਾ, ਬਹੁਤ ਵੱਡੀ ਪੱਤ ਰੱਖੇਗਾ। ਤੂੰ ਪੱਤ ਹੈ ਦਾਤਾ, ਤੂੰ ਸਾਡੇ ਪੱਤ ਰੱਖਦਾ ਹੈ, ਉਹਦਾ ਤੂੰ ਦਾਤਾ ਹੈਗਾ ਪੱਤ ਰੱਖਣ ਦਾ। ਹੁਣ ਦਿਆਲ ਨਾਮ ਦੇ ਮੰਗਤ ਜਨ ਕੋ ਸਦਾ ਰਹੋ ਰਹੋ ਰੰਗ ਰਾਤਾ, ਜਾਨੀ ਹੋ ਦਿਆਲ ਵੀ ਪਾਰ ਬ੍ਰਹਮ ਦਿਆਲ ਹੋ। ਇਹ ਗਿਆਨ ਪਾਰ ਬ੍ਰਹਮ ਤੋਂ ਬਿਨਾਂ ਨਹੀਂ ਮਿਲਦਾ, ਕਿਤਾਬਾਂ ਚੋਂ ਨਹੀਂ ਮਿਲਦਾ। ਜੇ ਕੋਈ ਕਹੇ ਵੀ ਕਿਤਾਬਾਂ ਪੜ੍ਹ ਕੇ ਮੈਂ ਬਣ ਜਾਵਾਂ ਗਿਆਨੀ, ਉਹ ਉਹੀ ਪਟਾਕਣਗੇ ਜਿਹੜਾ ਫਲਾਨੇ ਨੇ ਲਿਖਿਆ ਜੀ, ਆ ਸੰਤ ਫਲਾਨੇ ਦਾ ਹੈਗਾ, ਜੀ ਟੀਕਾ ਫਲਾਨੇ ਦਾ ਹੈਗਾ, ਉਹ ਮਨ ਦੇ ਅੰਨੇ ਹੁੰਦੇ ਨੇ। ਜਿਹੜਾ ਜਿਹਨੂੰ ਗਿਆਨ ਪਾਰ ਬ੍ਰਹਮ ਦਿੰਦਾ ਹੈਗਾ ਉਹਨੂੰ ਇਹਨਾਂ ਦੀ ਕਿਤਾਬਾਂ ਦੀ ਜ਼ਰੂਰਤ, ਉੱਥੇ ਇੱਥੇ ਲਿਖਿਆ ਹੁੰਦਾ ਕਿ ਪਾਰ ਬ੍ਰਹਮ ਤੁਹਾਡੇ ਅੰਦਰ ਹੈਗਾ, ਪਹਿਲਾਂ ਪਾਰ ਬ੍ਰਹਮ ਨੂੰ ਅੰਦਰ ਬਿਠਾਓ, ਫਿਰ ਉਹ ਗਿਆਨ ਤੁਹਾਨੂੰ ਦੇਵੇਗਾ। ਇਹ ਜਿਹੜਾ ਸਮਾਂ ਹੈਗਾ ਇਹ ਪਾਰ ਬ੍ਰਹਮ ਖੁਦ ਤੁਹਾਨੂੰ ਸਬਕ ਦਿੰਦਾ ਹੈਗਾ। ਗੋਡ ਟੀਚਿਸ ਯੂ ਵੀ ਆਹ ਠੀਕ ਹੈ ਗਲਤ ਹੈਗਾ, ਤੇ ਪਹਿਲਾਂ ਆਪਣਾ ਆਹ ਸਾਫ ਕਰੋ। ਜੇ ਤੁਸੀਂ ਕਿਸੇ ਨੂੰ ਲੁੱਟਦੇ ਆ, ਲਾਲਚ ਹੈਗੇ ਆ, ਮਨ ਮੁੱਖ ਹੈਗੀ ਆ, ਤਾਂ ਤੁਹਾਡੇ ਅੰਦਰ ਰੱਬ ਨਹੀਂ ਆ ਸਕਦਾ, ਸ਼ੈਤਾਨ ਹੈਗਾ ਅੰਦਰ। ਜੇ ਸ਼ੈਤਾਨ ਅੰਦਰ ਹੈਗਾ ਤਾਂ ਤੁਹਾਨੂੰ ਰੱਬ ਦੀ ਕਿੱਧਰ ਮਿਲੇਗੀ? ਤੁਸੀਂ ਲੋਕਾਂ ਦੀਆਂ ਤਾਰੀਫਾਂ ਪਾਲੋਗੇ, ਕੂੜ ਬੋਲੋਗੇ, ਮਿੱਠਾ ਮਿੱਠਾ ਕੂੜ, ਤੇ ਮਗਰ ਲੱਗਣਗੇ ਲੋਕੀ ਦਾ ਫਿਰ ਪੈਸਾ। ਇਹ ਖੱਤਰੀ ਜਿਹੜੇ ਸੀਗੇ ਉੱਧਰ, ਜਿਹੜੇ ਜੀਜੇ ਜਿਹੜਾ ਸੀਗਾ ਉੱਥੇ ਜੁੱਡਾ ਟ੍ਰਾਈਬ ਦੇ ਲੋਕ ਜਿਹੜੇ ਸੀਗੇ ਉਹ ਸ਼ੈਤਾਨ ਸਨ, ਤੇ ਉਹਨਾਂ ਨੂੰ ਜੀਜੇ ਕਹਿੰਦਾ ਪਹਿਲਾਂ ਤੁਸੀਂ ਪ੍ਰੋਫਿਟ ਜਿਹੜੇ ਸੀ ਉਹਨਾਂ ਨੂੰ ਮਾਰਿਆ ਤੇ ਉਹਨਾਂ ਨੂੰ ਬੁਰੀ ਤਰੀਕੇ ਨਾਲ ਕੀਤਾ, ਜਦੋਂ ਲੋਕਾਂ ਨੇ ਉਹਨੂੰ ਅਪਣਾਇਆ ਫਿਰ ਤੁਸੀਂ ਉਹਨਾਂ ਦੇ ਮੰਦਰ ਬਣਾ ਲਏ, ਤੇ ਮੰਦਰ ਬਣਾ ਕੇ ਫਿਰ ਉਹਨਾਂ ਨੂੰ ਲੁੱਟਣਾ ਸ਼ੁਰੂ ਕੀਤਾ, ਲੋਕਾਂ ਨੂੰ ਬਿਜ਼ਨਸ ਬਣਾ ਲਈ। ਯਾਨੀ ਕਿ ਜਦੋਂ ਜਿਉਂਦੇ ਸੀਗੇ ਉਹਨਾਂ ਨੂੰ ਮਾਰਿਆ, ਤੇ ਬਾਅਦ ਇਹ ਕਹਿੰਦੇ ਉਹ ਤਾਂ ਜੀ ਸਾਡਾ ਸੀਗਾ, ਜਦੋਂ ਸਾਡਾ ਕਿਹਾ ਤੇ ਤੁਸੀਂ ਫਿਰ ਵਿਟਨੈਸ ਬਣ ਕੇ ਤੁਸੀਂ ਮਾਰਨ ਵਾਲੇ ਹੈਗੇ ਉਹਨਾਂ ਨੂੰ। ਇਸੇ ਤਰ੍ਹਾਂ ਖੱਤਰੀ ਜਿਹੜੇ ਹੈਗੇ ਨੇ ਜਦੋਂ ਜਿਉਂਦੇ ਸੀਗੇ ਸਤਿਗੁਰੂ ਨਾਨਕ, ਉਹਨਾਂ ਨੂੰ ਠੋਡੇ ਮਾਰੇ, ਉਹਨਾਂ ਨੂੰ ਦੁਸ਼ਮਣ ਸੀਗੇ ਇੱਕ ਨੰਬਰ ਦੇ, ਇਹ ਜਿਹੜਾ ਸੀਗਾ ਚੰਦੂ ਛੋਟੀ ਖੱਤਰੀ, ਉਹਨੇ ਸਤਿਗੁਰੂ ਅਰਜਨ ਦੇਵ ਜੀ ਨੂੰ 33 ਲੋਹ ਤੇ ਬਿਠਾ ਕੇ ਤੇ ਉੱਪਰ ਰੇਤ ਪਵਾਈ ਗਰਮ, ਤੇ ਫਿਰ ਸੀਗਾ ਜਿਹੜਾ ਖਵਾਜਾ ਸੀਗਾ ਖੱਤਰੀ, ਜਿਹਨੇ ਕਿ ਸੱਚੇ ਪਾਤਸ਼ਾਹ ਗੋਬਿੰਦ ਸਿੰਘ ਜੀ ਨੂੰ ਗੋਬਿੰਦ ਸਿੰਘ ਉੱਥੇ ਹਮਲੇ ਤੇ ਮੂਹਰੇ ਸੀਗਾ, ਉਹਨਾਂ ਨੇ ਹਮਲਾ ਕਰਵਾਇਆ ਸੀਗਾ ਖਵਾਜੇ ਨੇ, ਤੇ ਉਹ ਉਹਨਾਂ ਦਾ ਮੂਹਰੀ ਸੀਗਾ। ਤੇ ਤੁਸੀਂ ਆ ਬੰਦਾ ਬਹਾਦਰ ਲੈ ਲਓ ਮਨਮੁੱਖ, ਇਹ ਆਪਣੇ ਰੰਗ ਬਦਲਦਾ ਸੀ, ਪਿਓ ਬਦਲਦਾ ਰਹਿੰਦਾ ਸੀ, ਨਾਂ ਜਿਹੜਾ ਸ਼ੈਤਾਨ ਹੁੰਦਾ ਆਪਣਾ ਨਾਂ ਬਦਲਦਾ ਹੈਗਾ, ਹਰ ਇੱਕ ਨਾਂ ਬਦਲਦਾ, ਮਨਮੁੱਖ ਸੀਗਾ। ਜਦੋਂ ਉਹਨੇ ਦੇਖਿਆ ਇਹਦੇ ਚ ਜ਼ਿਆਦਾ ਸ਼ਕਤੀ ਮੇਰਿਆਂ ਨਾਲੋਂ, ਤੇ ਉਹਨੂੰ ਪਤਾ ਵੀ ਨੀ ਹਲੀਮੀ ਨਾਲ ਸਿੱਖੀ ਦਾ ਅਗਲੇ ਤੂੰ, ਤੇ ਉਹਨੇ ਜਦੋਂ ਸੱਚੇ ਪਾਤਸ਼ਾਹ ਨੇ ਪੁੱਛਿਆ ਕੀ ਨਾਂ ਹੈਗਾ, ਕਹਿੰਦਾ ਜੀ ਤੁਹਾਡਾ ਬੰਦਾ, ਤੇ ਉਹਨਾਂ ਕਹਿੰਦੇ ਬੰਦਿਆਂ ਵਾਲੇ ਕੰਮ ਕਰ, ਤੇ ਉਹਨੂੰ ਫਿਰ ਅੰਮ੍ਰਿਤ ਛਕਾਇਆ ਤੇ ਉਹਨੂੰ ਸਾਰਾ ਕੁਛ ਹਥਿਆਰ ਦਿੱਤੇ, ਤੇ ਉਹਨੂੰ ਕਿਹਾ ਉਹ ਸਰਹੰਦ ਉੱਥੇ ਕੰਮ ਕਰਕੇ ਆ, ਇੱਟ ਨਾਲ ਇੱਟ ਖੜਕਾ ਕੇ ਆ, ਤੇ ਉਹ ਜਦੋਂ ਉਹਨੇ ਦੇਖਿਆ ਤੇ ਜਿਹੜੇ ਸੰਦ ਦਿੱਤੇ ਮੈਂ ਸਾਰੇ ਉਹ ਠੀਕ ਹੈਗੇ ਨੇ, ਵਰਤੇ ਉਹਨਾਂ ਨੂੰ ਤੇ ਠੀਕ ਨਿਕਲੇ, ਉਹਦੇ ਚ ਆ ਗਈ ਉਹ ਵੀ ਕੁੱਤੇ ਵਾਲੀ ਪੂਛ, ਹੁਣ ਤਾਂ ਮੈਂ ਬੜਾ ਬਣ ਗਿਆ। ਤੇ ਉਹਨੇ ਹੀ ਦੋ ਪਠਾਨ ਕੱਲੇ ਸੀ ਜਾਂ ਉਹਨੂੰ ਮਾਰੋ, ਕਿ ਪਹਿਲਾਂ ਵੀ ਉਹ ਕਰਦਾ ਹੁੰਦਾ ਸੀ, ਜਦੋਂ ਸਿੱਖਦਾ ਸੀ ਫਿਰ ਉਹਨੂੰ ਮਾਰ ਕੇ ਉਹਦੀ ਗੱਦੀ ਸਾਂਭਦਾ ਸੀਗਾ, ਤੇ ਇਹ ਵੀ ਉਹਨਾਂ ਨੇ ਕੀਤਾ ਜਾ ਉਹਨਾਂ ਨੂੰ ਮਾਰੋ ਤੇ ਮੈਂ ਗੱਦੀ ਨੇ ਬੈਠਾ। ਜਦੋਂ ਸੱਚੇ ਪਾਤਸ਼ਾਹ ਗੋਬਿੰਦ ਸਿੰਘ ਗੁਜ਼ਰ ਗਿਆ ਫਿਰ ਆਪ ਇਹ ਬਣ ਗਿਆ ਗਿਆਰਵਾਂ ਸੱਚੇ ਪਾਤਸ਼ਾਹ, ਕਲਗੀ ਲਾਉਣ ਲੱਗ ਪਿਆ ਤੇ ਦਰਬਾਰ ਸਜਾਉਣ ਲੱਗ ਪਿਆ ਸਭ ਕੁਛ, ਤੇ ਸ਼ਾਦੀ ਕਰਾ ਲਈ ਤੇ ਸਭ ਕੁਛ, ਕੋਈ ਸ਼ਾਦੀ ਖਾਲਸਾ ਸ਼ਾਦੀ ਸ਼ੁਦਾ ਨਹੀਂ ਹੁੰਦਾ। ਜਦੋਂ ਪੰਜ ਸੀਗੇ ਪੰਜਾਂ ਦੇ ਸਿਰ ਸਟੇਜ ਤੇ ਲਾਏ ਸੀਗੇ, ਫਿਰ ਇੱਕ ਦਾ ਸਿਰ ਤੇ ਦੂਜੇ ਦਾ ਧੜ ਕੀਤਾ ਸੀਗਾ, ਫਿਰ ਬਾਣੀ ਨਾਲ ਉਹਨਾਂ ਨੂੰ ਜੀਵਤ ਕੀਤਾ ਸੀਗਾ। ਫਿਰ ਉਹ ਕਿਹਦੇ ਘਰ ਜਾਣਗੇ, ਸਿਰ ਵਾਲੇ ਕਿ ਧੜ ਵਾਲੇ ਦੇ? ਕਿਸੇ ਦੇ ਨਹੀਂ ਜਾਂਦੇ, ਕਿ ਉਹਨਾਂ ਨੇ ਆਪਣੀ ਕੁਰਬਾਨੀ ਦਿੱਤੀ ਗਈ।
ਉਹਨਾਂ ਨੇ ਸੀਸ ਮੰਗੇ ਸੀ ਸੱਚੇ ਪਾਤਸ਼ਾਹ ਕਬੀਰ ਜੀ, ਪੈਸਾ ਨਹੀਂ ਮੰਗਿਆ ਸੀ। ਤੇ ਜਦੋਂ ਸੀਸ ਦੇ ਤਾ ਫਿਰ ਉਹਦਾ ਕੰਮ ਕਰਦੇ ਨੇ, ਦੂਏ ਦਾ ਨਹੀਂ ਕਰਦੇ। ਦੁਕਾਨਾਂ ਤੇ ਬੈਠੇ ਜਿਹੜੇ ਅੰਮ੍ਰਿਤ ਛਕ ਕੇ ਤਾਂ ਆ ਡਹੇ ਪਾਏ ਹੋਏ ਨਾ ਜਿਹੜੇ ਛੇ ਛੇ, ਇਹ ਹੈਗੇ ਮਲੇਸ਼ ਗਧੇ ਖਾਲ ਸੀ। ਫਿਰ ਸੱਚੇ ਪਾਤਸ਼ਾਹ ਅੰਮ੍ਰਿਤ ਛਕਾਉਣ ਦੇ ਬਾਅਦ ਇੱਕ ਗਧੇ ਤੇ ਸ਼ੇਰ ਦੀ ਖਾਲ ਪਾਈ ਸੀਗੀ। ਤੇ ਫਿਰ ਜਦੋਂ ਸ਼ੇਰ ਉਹ ਗਧਾ ਕਿਨ ਕਿਆ ਕਿ ਉਹ ਬਾਜੇ ਤੋਂ ਤੇ ਇਹਨੇ ਨਾ ਪਤਾ ਲੱਗਦਾ ਵੀ ਖਾਲਸਾ ਕਿ ਜੇ ਤੂੰ ਕੰਮ ਕਰੇਗਾ ਜਾਂ ਬੋਲੇਗਾ ਤਾਂ ਫਿਰ ਪਤਾ ਲੱਗੇਗਾ ਨਾ। ਜਦੋਂ ਗਧਾ ਹਿੰਨ ਕਿਹਾ ਤੇ ਲੋਕਾਂ ਨੇ ਪੁੱਛ ਕਿਹਾ ਵੀ ਇਹ ਕੀ ਜੇ ਕੌਤਕ, ਉਹ ਕਹਿੰਦੇ ਇੱਕ ਦਿਨ ਆਊਗਾ ਜਦੋਂ ਖਾਲਸਾ ਮਲੇਸ਼ ਹੋ ਜਾਏਗਾ। ਇਹ ਬੰਦਾ ਬਹਾਦਰ ਉਹਨਾਂ ਖਾਲਸਿਆਂ ਚ ਸੀਗਾ, ਮਲੇਸ਼ ਖਾਲਸਾ। ਇਹਦੇ ਨਾਲ ਜਿਹੜੇ ਸੀਗੇ ਬਦਈ, ਸ਼ਾਦੀ ਕਰੋ ਜੀ ਲੋਕਾਂ ਨੂੰ ਉਹਨਾਂ ਦੁਨਿਆਵੀ ਰਾਜ ਚ ਪੈ ਗਿਆ। ਤੇ ਇਹ ਹੈਗੇ ਮਨਮੁੱਖ ਖਾਲਸਾ ਸੀਗਾ, ਲੋਕੀ ਦੇਖੋ ਇਹਨੂੰ ਕਿਹਨੂੰ ਪੂਜਦੇ ਨੇ। ਤੇ ਜਿਹੜਾ ਮਨਮੁੱਖ ਹੁੰਦਾ ਉਹ ਲੋਕਾਂ ਦੀਆਂ ਤਰੀਫਾਂ ਪਾਲਦਾ ਹੈਗਾ, ਜਿਹੜਾ ਗੁਰਮੁਖ ਹੁੰਦਾ ਉਹ ਆਪ ਨਿਆਰਾ ਹੁੰਦਾ, ਦੂਜਿਆਂ ਨੂੰ ਨਿਆਰਾ ਕਰਦਾ ਹੈਗਾ। ਨਿਆਰਾ ਆਦਮੀ ਸਿਰਫ ਪਾਰ ਬ੍ਰਹਮ ਨਾਲ ਉਹ ਜੋੜੀ ਰੱਖ ਸਕਦਾ ਜਾਂ ਪਰਮਾ ਪਾਰ ਬ੍ਰਹਮ ਦੇ ਘਰ ਵੜ ਸਕਦਾ ਹੈਗਾ। ਜਿਹੜਾ ਮਨਮੁੱਖ ਹੈਗਾ ਉਹ ਨਹੀਂ, ਉਹ ਤਾਂ ਸ਼ੈਤਾਨ ਦਾ ਪੁੱਤਰ ਹੈਗਾ। ਇਸ ਕਰਕੇ ਤੁਸੀਂ ਆਪਣੇ ਆਪ ਨੂੰ ਖੁਦ ਨਿਆਰਾ ਬਣਨਾ ਹੈਗਾ। ਅੱਛਾ ਚਲੋ, ਉਹ ਦਿਆਲ ਵੀ ਦਿਆਲ ਹੋ ਨਾਮ ਦੇ ਮੰਗਤ, ਜਨ ਜਨ ਹੁੰਦਾ ਪੁੱਤਰ। ਆਪਾਂ ਜਿਹੜੇ ਹੈਗੇ ਪਾਰ ਬ੍ਰਹਮ ਹੈ ਏਕ ਪਿਤਾ ਹਮ ਬਾਰਿਕ, ਉਸਕੇ ਬਾਰਿਕ ਉਹਦੇ ਪੁੱਤਰ ਹੈਗੇ ਨੇ। ਪੁੱਤਰ ਜਿਹੜਾ ਉਹਦਾ ਨਿਸ਼ਾਨ ਹੁੰਦਾ ਹੈਗਾ ਪਾਰ ਬ੍ਰਹਮ ਦਾ। ਜਨ ਕੋ ਸਦਾ ਰਹੋ ਰੰਗ ਰਾਤਾ, ਵੀ ਤੇਰਾ ਰੰਗ ਹੀ ਮੇਰੇ ਰਚਿਆ ਰਹੇ, ਮੈਨੂੰ ਮਾਇਆ ਦਾ ਨਾ ਰੰਗ ਚੜੇ। ਹੋਂ ਬਿਲਹਾਰੇ, ਮੈਂ ਤੇਰੇ ਕੁਰਬਾਨ ਜਾਵਾਂ, ਜਉ ਸੱਚੇ ਤੇਰੇ ਨਾਮ ਵਰਤੋ, ਜਉ ਸੱਚੇ ਤੇਰੇ ਨਾਮ, ਤੇਰੇ ਵਰਗਾ ਸੱਚਾ ਨਾਮ ਹੋਰ ਕਿਸੇ ਦਾ ਨਹੀਂ ਹੈਗਾ। ਤੇਰੇ ਏਦਾਂ ਦਾ ਕੁਰਬਾਨ ਮੈਂ ਜਾਵਾਂ ਤੇਰੇ ਉਸ ਸੱਚੇ ਨਾਮ ਤੇ। ਤੇ ਇਹ ਹੈਗਾ ਜਦੋਂ ਪਾਕਿਸਤਾਨ ਬਣਿਆ ਸੀਗਾ, ਸਾਡਾ ਪਿੰਡ ਸੀਗਾ ਉੱਧਰ ਪਾਕਿਸਤਾਨ ਵਿੱਚ, ਧਨੁਆਣਾ 91 ਆਰਮੀ ਰਸਬਰਾਜ। ਤੇ ਫਾਦਰ ਅਸੀਂ ਗਰਮੀਆਂ ਦੀ ਛੁੱਟੀਆਂ 'ਚ ਮਿੰਟਗੁਰੀ ਤੋਂ ਉੱਥੇ ਚਲੇ ਗਏ ਸੀਗੇ। ਮਿੰਟਗੁਰੀ ਮਾਸਟਰ ਹੁੰਦੇ ਸੀ ਫਾਦਰ, ਅਤੇ ਉੱਥੇ ਨਾਲ ਦਾ ਪਿੰਡ ਸੀ ਨਕੋਦਰ ਰਾਈਆਂ ਦਾ, ਆਪਣੇ ਮਰਾਸੀ ਨੂੰ ਲੈ ਕੇ ਨਾਲ ਤੇ ਉਹਦੇ ਚਲੇ ਗਏ। ਉਹਨੂੰ ਦੱਸਿਆ ਵੀ ਅਸੀਂ ਜੱਟ ਹੈਗੇ ਅਤੇ ਤੁਸੀਂ ਰਾਈ, ਜੱਟ ਪੈਦਾ ਹੋਇਆ ਜੱਟ ਮਰੇਗਾ, ਤੁਸੀਂ ਰਾਈ ਰਾਈ ਮਰੋਗੇ, ਸਿੱਖ ਅਤੇ ਮੁਸਲਮਾਨ ਰੂਹ ਹੋਏਗੀ, ਇਹ ਜਿਸਮ ਨਹੀਂ ਹੈਗੇ। ਅਤੇ ਨਾਲੇ ਉਹਨਾਂ ਦਾ ਸਾਡਾ ਜਿਹੜਾ ਟਵਾਣਾ ਸਾਡਾ ਜੱਟ ਹੈਗਾ ਭਾਈ, ਬਾਹਰ ਜੇ ਤੁਹਾਡੇ ਨਾਲ ਮਸੀਤ ਨਹੀਂ ਜਾਂਦਾ ਨਾ ਉਹਨੂੰ ਘਸੀਟ ਕੇ ਲੈ ਜਾਇਆ ਕਰੋ, ਪਰ ਬਾਹਰ ਸਾਡੇ ਉਹ ਜੱਟ ਹੈਗਾ। ਉਹਨਾਂ ਨੂੰ ਬੜੀ ਖੁੰਗਤ ਸੀਗੀ ਕਿ ਇੱਕ ਨੰਬਰ ਦੇ ਸ਼ੈਤਾਨ ਸੀ ਕੌਮ ਪਿੰਡਾਂ ਵਿੱਚੋਂ ਰਾਈ, ਅਤੇ ਉਹ ਹੱਸਦੇ ਸੀਗੇ ਵੀ ਇਹ ਕੀ ਕਹਿੰਦਾ ਹੈਗਾ। ਅਤੇ ਫਿਰ ਸਾਡੇ ਪਿੰਡ ਆ ਜਾਂਦੇ ਸੀਗੇ ਦੂਸਰੇ ਪਿੰਡਾਂ ਦੇ ਲੋਕ ਮਦਦ ਕਰਨ ਲਈ, ਵੀ ਇਹ ਉੱਠੇ ਤਾਂ ਅਸੀਂ ਵੀ ਉੱਠਣਾ ਪਏਗਾ। ਅਤੇ ਉਹ ਉਸੇ ਮਰਾਸੀ ਨੇ ਜਾ ਕੇ, ਨਮਕ ਹਰਾਮੀ ਹੁੰਦੇ ਮਰਾਸੀ, ਉਹ ਜਾ ਕੇ ਉਹਨਾਂ ਰਾਈਆਂ ਨੂੰ ਕਹਿੰਦਾ ਉਹ ਤੁਹਾਡੇ 'ਚ ਹਮਲਾ ਕਰਨ ਲਈ ਆਦਮੀ ਇਕੱਠੀ ਕੀਤੀ ਬੈਠੇ ਨੇ। ਅਤੇ ਉਹ ਜਿਹੜਾ ਸੀ ਉਹਦਾ ਜ਼ੈਲਦਾਰ ਸੀ ਉਹਨਾਂ ਦਾ 12 ਪਿੰਡਾਂ ਦਾ ਰਾਈ, ਅਤੇ ਉਹ ਸੀਗਾ ਦਰੰਗ ਦਾ ਸੀਗਾ, ਨਿਜ਼ਾਮਦੀਨ ਉਹਦਾ ਨਾਂ ਹੈਗਾ। ਅਤੇ ਜਦੋਂ ਉਹਨੂੰ ਦੱਸਿਆ ਵੀ ਇੱਦਾਂ ਹੈ ਕਿ ਉਹਨੇ 2000 ਆਦਮੀ ਇਕੱਠੇ ਕਰਕੇ ਜੀ ਸਾਡੇ ਪਿੰਡ ਨੂੰ ਘੇਰਾ ਕਿਉਂ ਨਾ ਪਾ ਲਿਆ। ਘੇਰਾ ਪਾਉਣ ਤੋਂ ਪਹਿਲਾਂ ਉਹਦਾ ਜਿਹੜਾ ਮੇਰਾ ਤਾਇਆ ਸੀ ਉਹਦਾ ਦੋਸਤ ਸੀ, ਉਸ ਮਰਾਸੀ ਨੂੰ ਘੱਲਿਆ ਜਾ ਬੁਲਾ ਕੇ ਲਿਆ, ਕਿਉਂ ਉਹਨੂੰ ਪੁੱਛਿਆ ਵੀ ਕੀ ਗੱਲ ਹੈ, ਆਦਮੀ ਕੋਈ ਇਕੱਠੇ ਨੇ। ਅਤੇ ਜਦੋਂ ਆਇਆ ਸਾਡੇ ਘਰ 12 ਵਜੇ ਰਾਤ ਦੇ, ਕੁੰਡਾ ਖੜਕਾਇਆ ਜੀ ਤੁਹਾਨੂੰ ਜੀ ਉਹ ਜ਼ਹਿਰਦਾਰ ਮੁਰਾਦ ਹੈਗਾ, ਨਾਲ ਫਾਦਰ ਚਲੇ ਜਾ, ਦੋਨੋਂ ਜਾਣੇ ਚਲੇ ਗਏ। ਉਹ ਡੱਟ ਕੇ ਬੈਠਾ ਸੀ ਮੰਜੇ ਤੇ, ਜਦੋਂ ਉਹ ਵੀ ਮੰਜੇ ਤੇ ਬਹਿ ਗਏ ਤੇ ਉਹਨੇ ਗੁੱਸਾ ਬਣਾਇਆ, ਇਹਨਾਂ ਭੁੰਡੇ ਪੈਣਾ ਚਾਹੀਦਾ, ਪਾਕਿਸਤਾਨ ਹੈਗਾ ਸਾਡਾ। ਜਦੋਂ ਫਾਦਰ ਨੇ ਦੱਸਿਆ ਸਿੱਖ ਤੇ ਮੁਸਲਮਾਨ ਇਹ ਰੂਹ ਹੋਏਗੀ, ਜਿਸਮ ਨਹੀਂ ਹੈਗਾ, ਅਸੀਂ ਜੱਟਾਂ ਨੇ ਮਰਨਾ, ਤੁਸੀਂ ਰਾਈਆਂ ਨੇ ਮਰਨਾ, ਤੇ ਜੇ ਕੋਈ ਦੁਸ਼ਮਣੀ ਹੈਗੀ ਇੱਕ ਦੂਜੇ ਨਾਲ ਕੱਢ ਲਓ, ਇੱਥੇ ਕੋਈ ਕਾਨੂੰਨ ਹੈ ਨੀਗਾ। ਕਹਿੰਦਾ ਆਪਾਂ ਤਾਂ ਦੋਸਤ ਹੈਗੇ, ਸਾਡੇ 'ਚ ਕੋਈ ਦੁਸ਼ਮਣੀ ਨਹੀਂ। ਅਤੇ 2000 ਨੂੰ ਕਹਿੰਦਾ ਇਹ ਸਾਡੇ ਮਹਿਮਾਨ ਹੈਗੇ, ਇਹਨਾਂ ਦੀ ਤੁਸੀਂ ਰਾਖੀ ਰੱਖਣੀ ਹੈਗੀ। ਅਤੇ ਕਹਿੰਦਾ ਚਲੋ ਲਾਹੌਰ ਤਬਾਦਲਾ ਰੁਕਾਈਏ, ਇੰਨੀ ਉਹਦੇ 'ਚ ਜੋਸ਼ ਆਇਆ।
ਫਾਦਰ ਕਹਿੰਦੇ ਟੂ ਲੇਟ ਹੈਗਾ, ਉਹ ਜਿਹੜੇ 2000 ਆਏ ਸੀ ਸਾਨੂੰ ਮਾਰਨ, ਸਾਡੀ ਪੱਤ ਪਾਰ ਬ੍ਰਹਮ ਨੇ ਰੱਖੀ, ਉਹਦਾ ਪਾਰ ਬ੍ਰਹਮ ਦਾ ਨਾਮ ਪੁੱਤਰ, ਪੁੱਤਰ ਜਿਹੜਾ ਨਾਮ ਉਹਦਾ ਦਿੱਤਾ, ਪੁੱਤਰ ਨੇ ਨਾਮ ਛਿੜਕਿਆ, ਜਦੋਂ ਨਾਮ ਛਿੜਕਿਆ ਤਾਂ ਉਹਦੇ ਜਾਇਦਾਦ ਦੇ ਪੱਲੇ ਪੈ ਗਿਆ, ਉਹਨੇ ਫਿਰ ਸਾਡੀ ਪਾਰ ਬ੍ਰਹਮ ਨੇ ਪੱਤ ਰੱਖੀ, ਇਹ ਪੱਤ ਉਹਦੀ ਜਿਹੜੀ ਸਾਰਿਆਂ ਨਾਲ ਵੱਡੀ ਪੱਤ ਹੈਗੀ, ਇਹਨੂੰ ਪੱਤ ਕਹਿੰਦੇ ਨੇ। ਤੇ ਹੁਣ ਵੀ ਜਿਹੜਾ ਉਹਦੇ ਤਰਫ ਜ਼ਿਆਦਾ ਹੋਣੇ ਨੇ ਗਮਸਾਨ, ਅਤੇ ਜੋ ਆਪਣੇ ਕੌਮ ਨਾ ਭੁੱਲੋ, ਤਦ ਤੁਹਾਡੀ ਪਾਰ ਬ੍ਰਹਮ ਪੱਤ ਰੱਖੇਗਾ। ਜੇ ਕੌਮ ਸਿੱਖ ਕੌਮ ਕਹੀ, ਜਾਂ ਹਿੰਦੂ ਕੌਮ ਕਹੀ, ਜਾਂ ਮੁਸਲਮਾਨ ਕੌਮ ਕਹੀ, ਤਾਂ ਤੁਸੀਂ ਉਹਦੇ ਨਾਲ ਵੀ ਜ਼ਿਆਦਾ ਮਰੋਗੇ ਇਸ ਹੁਣ ਇਹ ਜਿਹੜਾ ਆ ਰਿਹਾ ਸਮਾਂ। ਸੋ ਹੈਗਾ ਨਾਮ ਦੇ ਮੰਗਤ ਜਨ ਕੋ ਸਦਾ ਰਹੋ ਰੰਗ ਰਾਤਾ, ਹੋਂ ਬਿਲਹਾਰੇ ਜਾਓ ਸਾਚੇ ਤੇਰੇ ਨਾਮ ਬਿਟੋ, ਤੇਰਾ ਨਾਮ ਸੱਚਾ ਹੈਗਾ ਗੋਸ, ਇਹਨੂੰ ਗੋਸਪਲ ਟਰੁੱਥ ਕਹਿੰਦੇ ਨੇ। ਕਰਨ ਕਾਰਨ ਸਪਨਾ ਕਾ ਏਕ, ਕਰਨ ਕਾਰਨ ਵੀ ਜੋ ਵੀ ਦੁਨੀਆਂ 'ਚ ਹੋ ਰਿਹਾ ਤੁਸੀਂ ਕਰ ਰਿਹਾ, ਜਿਹੜਾ ਹੁਣ ਐਟੋਮਿਕ ਵਨ ਐਟੋਮਿਕ ਬੰਬ ਬਣੇ ਨੇ, ਇਹ ਉਹਦੇ ਹੁਕਮ ਨਾਲ ਬਣੇ ਨੇ, ਜੋ ਵੀ ਦੁਨੀਆਂ 'ਚ ਹੋ ਰਿਹਾ ਉਹਦੇ ਹੁਕਮ ਨਾਲ ਹੋ ਰਿਹਾ ਹੈਗਾ। ਅਤੇ ਇਹ ਜਿਹੜਾ ਹੈਗਾ ਆਪਣੇ ਜਿਹੜੇ ਕਿ ਜੀਵ ਹੈ ਜਿਹਨਾਂ ਨੂੰ ਕਹਿੰਦਾ, ਇਹਨਾਂ ਨੂੰ ਪ੍ਰੋਮਿਸ ਲੈਂਡ ਦਿੱਤੀ ਹੋਈ ਜੀ ਬ੍ਰਹਮਾ ਨੇ। ਉਹ ਜਿਹੜਾ ਆਬਰਮ ਸੀਗਾ ਇਰਾਕ ਵਿੱਚੋਂ ਚੁਣਿਆ ਸੀਗਾ ਚੰਗਾ ਬੀਜ, ਉਹਨੂੰ ਇੱਥੇ ਫਿਰ ਲਿਆਂਦਾ ਸੀਗਾ ਮਿਡਲ ਈਸਟ ਵਿੱਚ ਉਹਨੂੰ ਆਦਮ, ਅਤੇ ਉਹਦੀ ਵੋਟੀ ਜਿਹੜੀ ਸੀਗੀ ਸਾਰਾ ਉਹਨੂੰ ਈਵ, ਅਤੇ ਇਹਨਾਂ ਨੂੰ ਪ੍ਰੋਮਿਸ ਲੈਂਡ ਦਿੱਤੀ ਗਾਰਡਨ ਆਫ ਈਡਨ। ਇਹਦੇ ਰਾਹੀਂ ਸਾਨੂੰ ਮੋਰਲ ਜਿਹੜੇ ਸਬਕ ਮਿਲਦੇ ਨੇ ਸਾਰੇ, ਜਦੋਂ ਉਹਦੇ ਵਫ਼ਾਦਾਰ ਹੁੰਦੇ ਇਹ ਧਰਤੀ ਸਭ ਹੁੰਦੀ ਗੀ ਸਾਰਿਆਂ ਨਾਲ ਜਰਖੇਜ, ਜਦੋਂ ਬੇਵਫਾ ਹੁੰਦੀ ਹੈਗੀ ਉਦੋਂ ਇਹੋ ਹੀ ਧਰਤੀ ਬੰਜਰ ਹੋ ਜਾਂਦੀ ਹੈਗੀ। ਯਾਨੀ ਕਿ ਇਬਰਾਹਿਮ ਉਹਨਾਂ ਠੁੱਡੇ ਮਾਰ ਕੇ ਬਾਹਰ ਕੱਢ ਦਿੰਦਾ, ਕਰੋ ਜਾਓ ਨਿਕਲੋ, ਅਤੇ ਮੋਸੇ ਜਦੋਂ ਕੱਢਿਆ ਸੀ ਪਹਿਲੀ ਤਾਂ ਉਹ ਫਿਰ ਇਜਿਪਟ ਵਿੱਚ ਗਏ ਸੀ, ਉੱਥੇ ਜਦੋਂ ਉਹਨਾਂ ਨੇ ਚੰਗੀ ਤਰ੍ਹਾਂ ਉਹਨਾਂ ਬੁਰੀ ਤਰ੍ਹਾਂ ਤਰੀਕੇ ਨਾਲ ਉਹਨਾਂ ਨੂੰ ਸਲੂਕ ਕੀਤਾ, ਫਿਰ ਮੋਸੇ ਤੋਂ ਉਹਨਾਂ ਨੂੰ ਲੈ ਕੇ ਆਇਆ ਸੀ ਵਾਪਸ, ਅਤੇ ਜਦੋਂ ਫਿਰ ਉਹ ਬਣ ਗਏ ਉਹਦੇ ਵਫ਼ਾਦਾਰ, ਉਹੀ ਧਰਤੀ ਫਿਰ ਸਬਜ਼ ਹੋ ਗਈ ਸੀਗੀ। ਅਤੇ ਉਹਨਾਂ ਤੋਂ ਸਬਕ ਬਹੁਤ ਮਿਲਦੇ ਨੇ, ਅਤੇ ਇਸ ਕਰਕੇ ਤਦੇ ਕਹਿੰਦਾ ਵੀ ਉਹਨਾਂ ਦੀ ਪਹਿਲਾਂ ਉਹਨਾਂ ਦਾ ਪੜ੍ਹੋਗੇ ਤਾਂ ਫਿਰ ਆਹ ਜਿਹੜੀ ਇੰਡੀਆ ਦੀ ਸਾਰੇ ਚੀਜ਼ਾਂ ਸਮਝ ਆ ਜਾਣਗੀਆਂ। ਤੇਰੇ ਨਾਮ ਵਟੋਂ ਕਰਨ ਕਾਰਨ ਸਭਨਾ ਕਾ ਇੱਕੋ ਅਵਰ ਨਾ ਦੂਜਾ ਕੋਈ ਹੋਰ ਕੋਈ ਨਹੀਂ ਹੈਗਾ। ਇਹ ਜਿਹੜੀ ਐਟੋਮਿਕ ਵਾਰ ਲੱਗੇਗੀ 14 ਮਈ 2023 'ਚ ਲੱਗਣੀ ਚਾਹੀਦੀ ਹੈਗੀ, ਉਦੋਂ 75 ਸਾਲ ਦਾ ਹੋਣਾ ਇਹੋ ਇਜ਼ਰਾਈਲ ਦਾ। ਇਹਦੀ ਸਾਰੀ ਵਾਕਫੀ ਮੈਂ ਦੂਜੇ ਵੀਡੀਓ ਵਿੱਚ ਪਾਈ ਹੈਗੀ। ਅਵਰ ਦੂਜਾ ਕੋਈ ਹੋਰ ਕੋਈ ਨਹੀਂ ਹੈਗਾ, ਤੁਸੀਂ ਕਰਨ ਨਾਲ ਇੱਕੋ ਹੀ, ਜੋ ਵੀ ਹੋ ਰਿਹਾ ਤੇਰੇ ਹੁਕਮ ਨਾਲ ਹੋ ਰਿਹਾ, ਰਹਾਓ। ਬਹੁਤੇ ਫੇਰ ਪੈ ਕਿਰਪਨ ਕੋ ਅਬ ਕਿਛ ਕਿਰਪਾ ਕੀਜੇ, ਵੀ ਤੇਰੀ ਕਿਰਪਾ ਨੂੰ ਮੰਗਦੇ ਸਾਨੂੰ ਬਹੁਤ ਵੀ ਜਨਮ ਲੈਣੇ ਪੈ ਅਤੇ ਮਰਨ ਜਨਮ ਮਰਨ ਦਾ ਚੱਕਰ ਹੀ ਆਉਂਦੇ ਰਹਿ ਗਏ। ਅਤੇ ਆਹ ਜਿਹੜਾ ਆਦਮੀ ਦਾ ਜਨਮ ਹੈਗਾ ਦੁਰਲੱਭ ਹੈਗਾ, ਜੇ ਉਹਦੀ ਤੁਹਾਨੂੰ ਮਿਲ ਜਾਵੇ ਹੋਲੀ ਸਪਿਰਿਟ, ਯਾਨੀ ਕਿ ਜਿਹਨੂੰ ਕਹਿੰਦੇ ਸੁਰਤੀ, ਪਾਰ ਬ੍ਰਹਮ ਦੀ ਸੁਰਤੀ ਮਿਲ ਜਾਏ, ਜੇ ਤੁਸੀਂ ਲਾਲਚੀ ਨਾ ਹੋਵੋ, ਜੇ ਤੁਹਾਡਾ ਆਹ ਹਰਿਮੰਦਰ ਸਾਫ਼ ਹੈਗਾ ਤਦ ਉਹਦੀ ਸੁਰਤੀ ਮਿਲੂਗੀ ਪਾਰ ਬ੍ਰਹਮ ਦੀ। ਇਹ ਤਾਂ ਈਵਲ ਸਪਿਰਿਟ ਹੈ ਕਿ ਲੋਕਾਂ ਨੂੰ ਠੱਗਣਾ ਕਿਵੇਂ ਹੈਗਾ, ਜਿਹਦਾ ਬੰਦਾ ਬਹਾਦਰ ਸੀਗਾ ਈਵਲ ਸਪਿਰਿਟ, ਅਤੇ ਪ੍ਰਿਥੀ ਚੰਦ ਸੀਗਾ ਈਵਲ ਸਪਿਰਿਟ, ਇਹ ਤਾਂ ਉਹਨਾਂ ਦੇ ਤੁਸੀਂ ਫਿਰ ਬਣ ਜਾਓਗੇ। ਅਤੇ ਬਹੁਤੇ ਫੇਰ ਪੈ ਕਿਰਪਨ, ਤੇਰੀ ਕਿਰਪਾ ਨੂੰ ਢੂੰਡਦੇ ਸਾਨੂੰ ਵੀ ਤੂੰ ਕਰੇਗਾ ਕਿਰਪਾ, ਕਿਰਪਨ ਕੋ ਅਬ ਕੁਛ ਕਿਰਪਾ ਕੀ ਜੇ, ਹੁਣ ਕੁਛ ਸਾਨੂੰ ਕਿਰਪਾ ਕਰ ਕਿ ਸਾਨੂੰ ਆਪਣਾ ਨਾਮ ਦੇ। ਹੋ ਦਿਆਲ ਦਰਸ਼ਨ ਦੇ ਆਪਣਾ, ਹੋ ਦਿਆਲ ਦਿਆਲ ਹੋ ਸਾਡੇ ਦਰਸ਼ਨ ਦੇ ਆਪਣਾ, ਐਸੀ ਬਖਸ਼ ਕਰੀ ਜੇ ਵੀ ਸਾਨੂੰ ਐਸੀ ਬਖਸ਼ ਚਾਹੀਦੀ ਕਿ ਤੇਰੇ ਦਰਸ਼ਨ ਚਾਹੀਦੇ। ਦਰਸ਼ਨ ਜਿਹੜੇ ਹੈਗੇ ਉਹਦੇ ਨਾਮ ਨਾਲ ਹੈਗਾ, ਨਾਮ ਮਲਾਵਾ ਹੋਵੇ
ਜਿਹਨੇ ਜੀਜੇ ਨੂੰ ਕਹਿੰਦੇ ਉਹਦੇ ਕੰਮ ਕਿ ਸਾਨੂੰ ਰੱਬ ਦਿਖਾ। ਉਹ ਕਹਿੰਦਾ ਜਿਹੜਾ ਹੈਗਾ ਆਹ ਮੈਂ ਤੁਹਾਨੂੰ ਦੱਸਿਆ ਉਹਦਾ ਨਾਮ ਇਹੋ ਹੀ ਰੱਬ ਹੈਗਾ, ਇਹਦੇ ਰਾਹੀਂ ਤੁਹਾਨੂੰ ਪਤਾ ਲੱਗਦਾ ਵੀ ਰੱਬ ਹੈਗਾ, ਇਹਦੇ ਨਾਲ ਪਰਖਿਆ ਜਾਂਦਾ ਰੱਬ, ਤੇ ਤੁਸੀਂ ਰੱਬ ਦਾ ਪਾ ਲਿਆ ਹੈਗਾ, ਹੋਰ ਕੀ ਚਾਹੁੰਦੇ ਹੈਗੇ। ਇਸ ਕਰਕੇ ਨਾਮ ਮਲਾਵਾ ਹੋਵੇ ਤੇ ਕੋਈ ਦੋ ਅੱਖਾਂ ਨਾਲ ਨਹੀਂ ਨਜ਼ਰ ਆਉਂਦਾ, ਪਾਰ ਬ੍ਰਹਮ ਹੈਗਾ ਮਨ ਦੀ ਤੀਜੀ ਅੱਖ ਨਾਲ ਨਜ਼ਰ ਆਉਂਦਾ ਹੈਗਾ, ਵੇਖੀ ਦਾ ਹੈਗਾ ਦੇਖੀ ਦਾ ਨਹੀਂ ਹੈਗਾ। ਦਰਸ਼ਨ ਦੇ ਆਪਣਾ ਐਸੀ ਬਖਸ਼ ਕਰੀਜੇ ਵਿੱਚ ਜਿਹੜੇ ਅਸੀਂ ਦਰਸ਼ਨ ਚਾਹੁੰਦੇ ਹੈਗਾ, ਉਹ ਆਪਣੇ ਪਿਓ ਆਪਣੇ ਪੁੱਤਰ ਨੂੰ ਦਿੰਦਾ ਹੈਗਾ। ਜੇ ਤੁਸੀਂ ਉਹਦੇ ਪੁੱਤਰ ਹੈਗੇ ਆ, ਜੇ ਤੁਸੀਂ ਸ਼ੈਤਾਨ ਦੇ ਪੁੱਤਰ ਹੈਗੇ ਆ ਤੇ ਉਹਦੇ ਘਰ ਹੀ ਨਹੀਂ ਜਾ ਸਕਦੇ, ਜਦੋਂ ਘਰ ਨਹੀਂ ਗਏ ਤੇ ਦਰਸ਼ਨ ਕਿਧਰੋਂ ਪਾ ਲਓਗੇ। ਬਿਨਤ ਨਾਨਕ ਭਰਮ ਪੱਟ ਖੁੱਲੇ ਗੁਰ ਪ੍ਰਸਾਦੀ ਜਾਣਿਆ। ਆ ਜਿਹੜੇ ਹੈਗੇ ਨਾ ਬਿਨਤ ਬਈ ਸਾਡੀ ਅਰਦਾਸ ਹੈਗੀ, ਸਾਡੇ ਜਿਹੜਾ ਸਾਨੂੰ ਮਿਲਿਆ ਹੈਗਾ ਨਾਨਕ ਕਹਿੰਦੇ ਭਰਮ ਭੱਟ, ਜਿਹੜੇ ਭਰਮ ਭੱਟ ਹੈਗੇ ਉਹ ਕਹਿੰਦੇ ਨਾ ਵੀ 1984 ਚ ਜੀ ਇੰਨੇ ਸਿੱਖ ਮਰ ਗਏ, ਹੁਣ ਉਹਦੇ ਨਾਮ ਨਾਲ ਪਤਾ ਲੱਗਦਾ ਵੀ ਇਹਦਾ ਸਿੱਖ ਤਾਂ ਹੁੰਦਾ ਨਾਦੀ ਰੂਪ, ਜੇ ਕੋਈ ਸਿੱਖਿਆ ਹੋਵੇ ਇਹ ਕੋਈ ਬਿੰਦੀ ਰੂਪ ਨਹੀਂ, ਆ ਮੇਰਾ ਬਿੰਦੀ ਰੂਪ ਜੱਟ ਹੈਗਾ, ਨਿੱਜਰ ਜੱਟ ਹੈਗਾ, ਇਹ ਪੈਦਾ ਹੋਇਆ ਇਹੋ ਹੀ ਮਰੇਗਾ ਨਾ। ਇਹ ਨਾਮ ਜਿਹੜਾ ਹੈਗਾ ਇਸਨੇ ਫਿਰ ਉਹ ਜਿਹੜਾ ਭਰਮ ਹੈ ਨਾ, ਲੋਕ ਜਿਹੜੇ ਗਲਤ ਫਹਿਮੀਆਂ ਚ ਪਾਉਂਦੇ ਨਾ, ਉਹ ਫਿਰ ਸਾਰੀਆਂ ਨਿਕਲ ਜਾਂਦੀਆਂ, ਐਨ ਚਿੱਟਾ ਆਦਮੀ ਨੂੰ ਨਜ਼ਰ ਆਉਂਦਾ ਹੈਗਾ। ਇਹ ਜਿਹੜੀ ਹੈਗੀ ਲੋਕ ਜਿਹੜੇ ਜਿੰਦਾ ਕਿ ਨਾ ਧੁੰਦ ਪੈਂਦੀ ਨਾ, ਧੁੰਦ ਪੈਂਦੀ ਤਾਂ ਨਜ਼ਰ ਨਹੀਂ ਆਉਂਦਾ ਕੁਛ ਵੀ, ਇਹ ਜਿਹੜੇ ਖੂਹ ਬੋਲਦੇ ਧੁੰਦ ਪਾਉਂਦੇ ਨੇ ਤੁਹਾਡੀ ਅੱਖਾਂ ਚ, ਘੱਟਾ ਪਾਉਂਦੇ ਨੇ। ਜਦੋਂ ਸਤਿਗੁਰੂ ਦਾ ਤੁਹਾਡੇ ਅੰਜਨ ਪੈ ਗਿਆ, ਗਿਆਨ ਦਾ ਅੰਜਨ ਪੈ ਗਿਆ, ਉਹ ਜਿਹੜਾ ਧੁੰਦ ਤੰਦ ਸਾਰੀ ਉੱਡ ਜਾਂਦੀ ਹੈਗੀ, ਤੇ ਸੱਚ ਤੁਹਾਨੂੰ ਤੁਹਾਨੂੰ ਸਾਰਾ ਸੱਚ ਪਤਾ ਲੱਗਦਾ ਗਾ ਵੀ ਕੀ ਹੋ ਰਿਹਾ ਗਾ। ਐਸੀ ਬਖਸ਼ ਕਰੀਜੇ ਬਨਤ ਨਾਨਕ ਭਰਮ ਭਰਮ ਜਿਹੜਾ ਲੋਕਾਂ ਨੇ ਪਾਏ ਹੋਏ ਨੇ, ਪਟ ਉਹਦੇ ਜਿਹੜੇ ਹੈਗੇ ਨੇ ਪਰਦੇ ਖੁੱਲੇ ਖੁੱਲੇ ਗੁਰ ਪ੍ਰਸਾਦੀ ਜਾਣਿਆ। ਗੁਰ ਗੁਰ ਹੈਗਾ, ਗੁਰ ਹੁੰਦਾ ਢੰਗ, ਲੋਜੀਕਲ ਰੀਜਨਿੰਗ, ਜਿੱਦਾਂ ਮੈਂ ਦੱਸਿਆ 1984 ਚ ਇੱਕ ਵੀ ਸਿੱਖ ਮਰਿਆ, ਜੇ ਸਿੱਖ ਜੰਮਿਆ ਹੋਵੇ ਤਾਂ ਮਰੇਗਾ, ਜੰਮਿਆ ਤਾਂ ਮੈਂ ਜੱਟ ਹੈਗਾ ਤੇ ਮਰਨਾ ਵੀ ਜੱਟ ਨਹੀਂ ਹੈਗਾ, ਇਹ ਜਿਹੜਾ ਭਰਮ ਉਹ ਖੁੱਲ ਜਾਂਦਾ ਸਾਰਾ ਕੁਝ ਜਾਣਿਆ। ਸਾਚੀ ਲਿਵ ਲੱਗ ਗਈ ਤੇਰੇ ਨਾਮ ਦੀ, ਸਾਚੀ ਲਿਵ ਵਿੱਚ ਪੱਟ ਖੋਲੇ ਤਾਂ ਸਾਨੂੰ ਨਜ਼ਰ ਆਇਆ ਵੀ ਆਹ ਗਲਤ ਹੈਗਾ ਆਹ ਠੀਕ ਹੈਗਾ, ਉਹ ਆਦਮੀ ਬੜੇ ਖੁਸ਼ ਹੁੰਦਾ ਹੈਗਾ, ਉਹਨੂੰ ਕਹਿੰਦੇ ਗੋਸਪਲ। ਉਹ ਗੋਸਪਲ ਹੁੰਦਾ, ਇਹ ਨਹੀਂ ਕਿ ਕਿਤਾਬਾਂ ਪੜ੍ਹ ਗਈਆਂ ਵੀ ਉਹ ਪਾਠ ਕਰਾ ਲਿਆ ਜੀ ਗਿਆਨੀਆਂ ਤੂੰ, ਇਹ ਤਾਂ ਲੁਟੇਰੇ ਹੈਗੇ ਨੇ, ਪਾਠ ਕਿਹਦੇ ਤੋਂ ਕਰਵਾਉਣੇ। ਕਿਤਾਬ ਜਿਹੜੀ ਪੜ੍ਹਦੇ ਨੇ ਉਹ ਅੱਤ ਖਾਰੀ ਬੀੜ ਪੜ੍ਹਦੇ ਨੇ, ਜਿਹੜੇ ਮਨ ਦੇ ਅੰਨੇ ਪੜ੍ਹਦੇ ਨੇ, ਮਨ ਦੇ ਅੰਨਿਆਂ ਨੂੰ ਜਿਹੜਾ ਉਹ ਫਿਰ ਅੰਨੇ ਜਿੱਥੇ ਅੰਨੇ ਜਾਂਦੇ ਉੱਥੇ ਮਗਰ ਤੁਸੀਂ ਲੱਗੇ ਹੋ, ਜਿੰਨਾ 1984 ਚ ਮਗਰ ਲੱਗੇ ਸੀਗੇ ਤੇ ਮਰੇ ਹੈਗੇ, ਤੇ ਉਹ ਤਾਂ ਆਪਣੀ ਆਪਣੀ ਲੋੜ ਹੈਗੀ ਉਹਦੇ ਕੋਲ, ਜਿਹੜਾ ਉਹਦੇ ਜਿਹਦਾ ਉਹ ਬਖਸ਼ੇ ਉਹਨੂੰ ਦਿੰਦਾ ਹੈਗਾ। ਸਾਚੀ ਲਿਵ ਲਾਗੀ ਹੈ ਭੀਤਰ, ਭੀਤਰ ਹੈਗਾ ਦਿਲ ਚ, ਇੱਥੇ ਲਿਖਿਆ ਜਾਂਦਾ ਨਾਮ। ਬਾਈਬਲ ਚ ਸੇਂਟ ਪੌਲ ਕਹਿੰਦਾ ਮੈਂ ਇਹ 2 Corinthians 3 ਕਹਿੰਦਾ ਵੀ ਮੈਂ ਉੱਥੇ ਉੱਥੇ ਯੂਨੀਵਰਸਿਟੀ ਚ ਸੀਗਾ, ਉਹ ਜਰੂਸਲਮ ਯੂਨੀਵਰਸਿਟੀ ਚ ਪੜ੍ਹਿਆ ਸੀ, ਉਹ ਮੈਂ ਕਿਤਾਬਾਂ ਨਹੀਂ ਤੁਹਾਨੂੰ ਦਿਖਾਉਂਦਾ ਵੀ ਮੇਰੇ ਕੋਲ ਡਿਗਰੀਆਂ ਹੈਗੀਆਂ, ਆਹ ਡਿਗਰੀ ਹੈਗੀ, ਤੁਸੀਂ ਮੇਰੇ ਹੈਗੇ ਆ ਜਿਹੜੇ ਸੁਣਨ ਵਾਲੇ ਹੈਗੇ ਆ, ਤੁਸੀਂ ਮੇਰੇ ਹੈਗੇ ਆ ਐਡਮਾਇਰ, ਜਦੋਂ ਤੁਹਾਨੂੰ ਸਮਝ ਆਏਗੀ ਫਿਰ ਤੁਸੀਂ ਮੇਰੀ ਐਡਮਾਇਰ ਕਰੋਗੇ, ਉਹ ਡਿਗਰੀਆਂ ਨਾਲ ਨਹੀਂ ਬਣਨਾ ਕੁਛ ਵੀ। ਉਹਨੇ ਫਿਰ ਦੱਸਿਆ ਵੀ ਜਿਹੜਾ ਨਾਮ ਹੈਗਾ ਗੋਸਪਲ ਕੈਨੋਟ ਬੀ ਰਿਟਨ ਡਾਊਨ ਇਨ ਇੰਕ ਔਨ ਪੇਪਰ, ਉਹਦਾ ਨਾਮ ਜਿਹੜਾ ਹੈਗਾ ਉਹ ਕਿਤਾਬਾਂ 'ਚ ਨਹੀਂ ਲਿਖਿਆ ਜਾ ਸਕਦਾ ਜਿੰਨਾ ਇਹ ਕਿਤਾਬਾਂ ਹੈਗੀਆਂ, ਬਟ ਓਵਰ ਦੀ ਲਿਵਿੰਗ ਟੈਬਲੇਟ ਆਫ ਹਾਰਟ ਇੱਥੇ ਲਿਖਿਆ ਜਾਂਦਾ ਭੀਤਰ 'ਤੇ, ਕਿੱਦਾਂ ਲੋਜੀਕਲ ਰੀਜਨਿੰਗ ਨਾਲ। ਅਗਲੇ ਨੂੰ ਲੋਜੀਕਲ ਰੀਜਨਿੰਗ ਸਮਝਾਓ, ਉਹਦੇ ਪੱਲੇ ਪੈ ਗਿਆ, ਉਹ ਫਿਰ ਲੋਜੀਕਲ ਰੀਜਨਿੰਗ ਕਰੇਗਾ ਅਤੇ ਹੋਰ ਨਾਮ ਪਾਏਗਾ। ਸੱਚੀ ਲਿਵ ਲੱਗ ਗਈ ਹੈ ਭੀਤਰ, ਇੱਥੇ ਭੀਤਰ ਸਤਿਗੁਰ, ਸੱਤ ਦਾ ਗੁਰ ਜਿਹੜਾ ਹੈਗਾ ਲੋਜੀਕਲ ਰੀਜਨਿੰਗ, ਸਤਿਗੁਰ ਸਿਉਂ ਉਹਦੇ ਨਾਲ ਮਨ ਮਾਣਿਆ, ਮਨ ਜਿਹੜਾ ਟਿਕ ਜਾਂਦਾ ਹੈਗਾ ਵੀ ਆਹ ਜਿਹੜੀ ਗੱਲ ਹੈਗੀ ਇਹ ਠੀਕ ਹੈਗੀ।
ਤੇ ਇਹ ਰਾਏ ਦੀ ਵਿਆਖਿਆ। ਤੇ ਬਾਕੀ ਹੈਗਾ ਸਮਾਂ ਬਹੁਤ ਹੁਣ ਖਰਾਬ ਆ ਰਿਹਾ ਹੈਗਾ, ਤੇ ਜਾਗੋ ਤੇ ਆਪ ਆਪ ਨਿਆਰੇ ਬਣੋ ਤੇ ਦੂਜਿਆਂ ਨੂੰ ਨਿਆਰੇ ਬਣੋ। ਇਹ ਗਿਆਨ ਨਿਆਰੇ ਲਈ ਹੈਗਾ ਕਿ ਉਹ ਨਿਆਰੇ ਨੇ ਉਸ ਰਾਮ ਰਾਜ ਚ ਵੜਨਾ ਹੈਗਾ। ਹਾਂ, ਰਾਮ ਰਾਜ ਚ ਵੜ ਕੇ ਇੱਥੇ ਜਿੱਦਾਂ ਦਾ ਪਿਓ ਉਦਾਂ ਦਾ ਪੁੱਤਰ, ਇੱਥੇ ਤੁਹਾਡੀ ਫਿਰ ਮੁਕਤੀ ਹੋ ਜਾਂਦੀ ਹੈਗੀ, ਮੁਕਤੀ ਪਾ ਜਾਂਦੇ ਇੱਥੇ। ਜਦੋਂ ਉਹਦੇ ਜਦੋਂ ਗਿਆਨ ਕਰੋਗੇ ਉਹਦੇ ਪੁੱਤਰ ਹੁੰਦਾ ਜਿਹੜਾ, ਇਹ ਜਿਹੜਾ ਹੈਗਾ ਨਾ ਮੁਹੰਮਦਨ ਹੈਗੇ ਨੇ, ਇਹਨਾਂ ਸੀਗਾ ਇੱਕ ਸ਼ਾਹ ਸ਼ਮਸਤ ਬਰੇਜੀ, ਰੋਇਲ ਸ਼ਾਹ, ਰੋਇਲ ਸ਼ਾਹ ਸੱਚੇ ਪਾਰ, ਸੱਚਾ ਸੱਚਾ ਸ਼ਾਹ, ਸੱਚਾ ਵਪਾਰੀ ਨਾਮ ਦਾ ਉਹ ਸੀਗਾ ਸ਼ਾਹ ਸ਼ਮਸਤ ਬਰੇਜੀ। ਉਹਦੀ ਮੁਲਤਾਨ ਹੈਗੀ ਕਬਰ ਜਿੱਥੇ ਮੈਂ ਪੈਦਾ ਹੋਇਆ ਸੀਗਾ। ਤੇ ਉਹਨੇ ਕਿਹਾ ਸੀ ਕਿ ਮੈਂ ਅੱਲਾ ਦਾ ਪੁੱਤਰ ਹੈਗਾ। ਤੇ ਮੁੱਲਾ ਨੇ ਕਿਹਾ ਅੱਲਾ ਦਾ ਪੁੱਤਰ ਨਹੀਂ ਹੁੰਦਾ, ਅੱਲਾ ਦੀ ਕਿੱਥੇ ਤੀਵੀਂ ਨਹੀਂ ਹੈਗੀ, ਤੀਵੀਂ ਹੋਏਗੀ ਤਾਂ ਪੁੱਤਰ ਬਣੇਗਾ। ਇਹ ਇਹਨਾਂ ਨੂੰ ਮੁੱਲਾ ਦੱਸਦੇ ਨੇ ਜਿਹੜੇ ਮੁਹੰਮਦਨ ਹੈਗੇ ਨੇ, ਵੀ ਇਹ ਨਹੀਂ ਪਤਾ ਵੀ ਅੱਲਾ ਨੂਰ ਹੈਗਾ, ਜਿਹੜਾ ਨੂਰ ਅੱਲਾ ਦਾ ਛਿੜਕੇ ਉਹਦਾ ਪੁੱਤਰ ਹੈਗਾ, ਨਿਸ਼ਾਨ ਹੈਗਾ ਉਹਦਾ। ਜਿੱਦਾਂ ਮੈਂ ਅੱਲਾ ਦਾ ਨੂਰ ਦਿੱਤਾ ਨਾ ਤੁਹਾਨੂੰ, ਮੈਂ ਅੱਲਾ ਦਾ ਪੁੱਤਰ ਹੈਗਾ। ਕਿਸੇ ਮੁੱਲਾ ਨੂੰ ਕਹੋ ਵੀ ਮੈਂ ਪੁੱਤਰ ਹੈਗਾ ਅੱਲਾ ਦੀ, ਉਹ ਇੱਟਾਂ ਚੱਕ ਕੇ ਪੈ ਗਿਆ ਤੁਹਾਡੇ 'ਚ। ਅਤੇ ਇਹ ਹੈਗੇ ਇਹਨਾਂ ਦੀ ਗਿਆਨਤਾ। ਅਤੇ ਇਸੇ ਤਰ੍ਹਾਂ ਸੀਗੇ ਹੋਰ ਜਿਹੜੇ ਸ਼ਾਹ ਜਿਹੜੇ ਸੀਗੇ ਆਪਣੇ ਮਨਸੂਰ, ਸੂਫੀ ਮਨਸੂਰ, ਉਹ ਵੀ ਕਹਿੰਦਾ ਸੀ ਅਲਹਨਕ ਵੀ ਮੈਂ ਸਭ ਕੁਝ ਜਾਣਦਾ, ਮੈਂ ਉਹਦਾ ਪੁੱਤਰ ਹੈਗਾ, ਮੈਂ ਅੱਲਾ ਹੈਗਾ। ਜਿਹੜਾ ਉਹਦਾ ਪੁੱਤਰ ਹੁੰਦਾ ਉਹਦਾ ਨਿਸ਼ਾਨ ਹੁੰਦਾ ਨਾ ਪਾਰ ਬ੍ਰਹਮ ਦਾ, ਅਤੇ ਮੈਂ ਖੁਦਾ ਹੈਗਾ, ਮੈਂ ਇੰਨਾ ਸੱਚ ਪਾਰ ਬ੍ਰਹਮ ਹੈਗਾ। ਅਤੇ ਉਹ ਫਿਰ ਜਿਹੜੇ ਮੁੱਲਾ ਸੀ ਉਹਨੂੰ ਪੈ ਗਿਆ। ਅਤੇ ਇਸੇ ਦਾ ਉਹਨਾਂ ਨੇ ਜਿਹੜਾ ਹੋਰ ਸੀਗੇ ਮੁੱਲਾ ਇਹ ਪੈ ਜਾਂਦੇ ਨੇ, ਪਰ ਜਿਹੜਾ ਰੋਇਲ ਸ਼ਾਹ ਸ਼ਮਸ ਤਬਰੇਜ਼ੀ ਸੀਗਾ ਉਹਨੇ ਦਿੱਤਾ ਸੀਗਾ ਇਹਨਾਂ ਨੂੰ ਗਿਆਨ ਮੁੱਲਾ ਨੂੰ। ਮੁੱਲਾ ਉਹਦੀ ਛਿੱਲ ਲਾ ਤੀ, ਉਹਦੀ ਖੱਲ ਲਾ ਤੀ, ਉਹਨੇ ਦੇ ਗਿਆਨ ਦਿੱਤਾ ਉੱਥੇ ਰੂਮੀ ਨੂੰ ਟਰਕੀ 'ਚ। ਟਰਕੀ ਦੇ ਲੋਕ ਜਿਹੜੇ ਹੈਗੇ ਜਿੱਦਾਂ ਜਿੱਦਾਂ ਤੋਂ ਈਸਟ ਤੋਂ ਵੈਸਟ ਜਾਓ ਠੰਡਾ ਸੁਭਾਅ ਦੇ ਹੈਗੇ ਨੇ। ਅਤੇ ਉੱਥੇ ਉਹਦੇ ਕੋਲ ਜਦੋਂ ਦੇਖਿਆ ਉਹਨੂੰ ਟਰਕੀ 'ਚ, ਉਹ ਮੁੱਲਾ ਸੀਗਾ ਮਲਾਣਾ, ਅਤੇ ਲੋਕਾਂ ਨੂੰ ਪੜ੍ਹਾਉਂਦਾ ਸੀਗਾ ਸਬਕ ਕੁਰਾਨ ਦੇਖ ਕੇ, ਹਦੀਸਾਂ 'ਤੇ ਸਭ ਕੁਛ ਕਰਦਾ ਸੀਗਾ। ਅਤੇ ਉਹਨੂੰ ਲੋਕ ਆਪਣੇ ਸਿਰ 'ਤੇ ਚੱਕ ਕੇ ਲੈ ਕੇ ਜਾਂਦੇ, ਪਾਲਕੀ ਜਿਮ ਲੈ ਕੇ ਜਾਂਦੇ ਸੀਗੇ ਘਰੋਂ, ਅਤੇ ਸਭ ਕੁਛ। ਉਹ ਵੀ ਉਹਨੇ ਪਾਲਕੀ ਵੱਲ ਦੇਖ ਕੇ ਤਾਂ ਹੱਸਦਾ ਸੀ ਵੀ ਇਹ ਪਾਲਕੀ ਵਿੱਚ ਚਲਿਆ ਹੈਗਾ। ਫਿਰ ਉਦੋਂ ਉੱਥੇ ਚਲਾ ਗਿਆ ਅਤੇ ਆਪਣੇ ਮਸਜਿਦ 'ਚ ਮਦਰਸੇ 'ਚ ਇਹ ਸ਼ਾਹ ਰੋਇਲ ਸ਼ਾਹ ਸ਼ਮਸ ਤਬਰੇਜ਼ੀ ਉਹਦੇ ਗਿਆ ਮਦਰਸੇ 'ਚ, ਕਹਿੰਦਾ ਇਹ ਕਿਆ ਪੜ੍ਹਾ ਰਿਹਾ ਲੋਕੋ ਕੋ, ਕਹਿੰਦਾ ਤੇਰੇ ਕੋ ਨਹੀਂ ਪਤਾ, ਉਹਨੇ ਕੱਪੜੇ ਪਾਏ ਸੀ ਨਾ ਪਾਟੇ ਪੂਟੇ ਜੇ, ਕਹਿੰਦਾ ਤੇਰੇ ਕੋ ਫਕੀਰ ਕਿਆ ਪਤਾ ਹੈ ਕਿਆ ਪੜ੍ਹਾ ਰਿਹਾ, ਜਾ ਦੌੜ ਜਾ। ਤੂੰ ਗਿਆ ਨਹੀਂ ਹੈਗਾ, ਉਹਦੀਆਂ ਕਿਤਾਬਾਂ ਜਿਹੜੀਆਂ ਸੀਗੀਆਂ ਨਾ ਉਹਨੂੰ ਚੱਕ ਕੇ ਸਾਰੀਆਂ ਪਾਣੀ 'ਚ ਮਾਰੀਆਂ। ਜਦੋਂ ਪਾਣੀ 'ਚ ਮਾਰੀਆਂ ਤਾਂ ਉਹਨੂੰ ਗੁੱਸਾ ਚੜਿਆ ਵੀ ਮੇਰੇ ਦੇ ਮਾਪੇ ਦਾ ਦੇਜੀਆਂ ਪੈ ਗਈਆਂ, ਪਿੱਟਣ ਲੱਗਾ ਵੀ ਇਹ ਕੀ ਤੂੰ ਕੀਤਾ, ਪਾਣੀ ਦੇ ਖੂਹ 'ਚ ਮਾਰੀਆਂ ਵੀ ਚੱਕ ਕੇ। ਜਦੋਂ ਜ਼ਿਆਦਾ ਪਿੱਟਣ ਲੱਗਾ ਤਾਂ ਉਹਨੇ ਫਿਰ ਵੱਢ ਕੇ ਖੂਹ 'ਚੋਂ ਹਰ ਇੱਕ ਇੱਕ ਕਿਤਾਬ ਉਹਨੂੰ ਕੱਢ ਕੇ ਦਿੱਤੀ। ਉਹਨਾਂ 'ਤੇ ਘੱਟਾ ਸੀਗਾ, ਘੱਟੇ ਦਾ ਮਤਲਬ ਵੀ ਇਹਨਾਂ ਦਾ ਸਮਾਂ ਜਾਂਦਾ ਰਿਹਾ। ਹੁਣ ਤਾਂ ਨਵੀਂ ਕਿਤਾਬ ਦਾ ਹੈਗਾ ਸਮਾਂ। ਜਦੋਂ ਕਿਤਾਬਾਂ ਦੇ ਘੱਟਾ ਉਹਨੇ ਉਤਾਰ ਉਤਾਰ ਕੇ ਦਿੱਤਾ, ਉਹਨੂੰ ਕਿਤਾਬਾਂ ਦਾ ਫਰਕ ਸਾਰੀਆਂ ਕੱਢ ਦਿੱਤੀਆਂ ਉਹਦੀਆਂ। ਉਹ ਹੈਰਾਨ ਹੋਇਆ, ਕਹਿੰਦਾ ਇਹ ਕੌਣ ਸਾ ਇਲਮ ਹੈ ਕਿ ਪਾਣੀ 'ਚ ਕਿਤਾਬਾਂ ਸਿੱਟੀਆਂ ਤੂੰ, ਹੁਣ ਸੁੱਕੀਆਂ ਕਿਤਾਬਾਂ ਆ ਰਹੀਆਂ, ਉੱਥੇ ਘੱਟਾ ਜੰਮਿਆ ਹੈ। ਕਹਿੰਦਾ ਇਹ ਤੇਰੇ ਕੋਲ ਨਹੀਂ ਪਤਾ, ਕਹਿੰਦਾ ਇਹ ਮੇਰੇ ਕੋਲ ਚਾਹੀਏ ਇਲਮ। ਉਹਦੇ 'ਚ ਚਾਹ ਸੀਗੀ, ਉਹਨੇ ਫਿਰ ਉਹਨੂੰ ਇਲਮ ਦਿੱਤਾ। ਉਹ ਫਿਰ ਉਹਨੂੰ ਜਿਹੜੇ ਉਹਦੇ ਸੀਗੇ ਸ਼ਗਿਰਦ ਸੀਗੇ ਉਹਦੇ ਮੌਲਾਨਾ ਦੇ, ਉਹ ਖੁਸ਼ ਨਹੀਂ ਸੀਗੇ ਕਿ ਇਹ ਤਾਂ ਸਾਨੂੰ ਕਿਤਾਬਾਂ, ਉਹ ਤਾਂ ਕਿਤਾਬਾਂ ਪੜ੍ਹਨਾ ਚਾਹੁੰਦੇ ਸੀਗੇ ਵੀ ਕੀ ਲਿਖਿਆ ਇੱਥੇ ਕੀ ਲਿਖਿਆ। ਉਹ ਤਾਂ ਛੱਡ ਗਿਆ ਉਹ ਕੰਮ, ਉਹ ਤਾਂ ਮੂੰਹ ਜਵਾਨੀ ਬੋਲਣ ਲੱਗ ਪਿਆ।
ਤੇ ਜਦੋਂ ਖੁਸ਼ ਨਹੀਂ ਸੀਗੇ ਤਾਂ ਉਹਦੇ ਨੂੰ ਉਹਨੂੰ ਮਾਰਨਾ ਚਾਹੁੰਦੇ ਸੀਗੇ, ਤੇ ਉਹ ਫਿਰ ਛੱਡ ਕੇ ਚਲਾ ਗਿਆ, ਉਹਨੂੰ ਛੱਡ ਕੇ ਹੋਰ ਕਿਸੇ ਮੁਲਕੇ 'ਚ ਚਲਾ ਗਿਆ। ਤੇ ਉਹ ਰੂਮੀ ਜਿਹੜਾ ਸੀਗਾ ਉਹ ਰੋਵੇ, ਜਿਹਦਾ ਬੱਚਾ ਰੋਂਦਾ ਹੈਗਾ, ਘੁਰਾਵੇ ਵੀ ਮੈਨੂੰ ਚਾਹੀਦਾ ਉਹ ਕਿੱਥੇ ਗਿਆ, ਉਹ ਲੱਭ ਕੇ ਲਿਆਓ। ਆਪਣੇ ਮੁੰਡੇ ਨੂੰ ਘੋੜਾ ਦੇ ਕੇ ਘੱਲਿਆ ਵੀ ਜਾ ਉਹਨੂੰ ਸਵਾਰੀ, ਉਹਨੂੰ ਬਿਠਾ ਕੇ ਲਿਆਈ ਉੱਪਰ। ਉਹਨੂੰ ਫਿਰ ਸੁੱਕੇ 'ਚ ਆਇਆ ਵੀ ਫਲਾਨੀ ਜਗ੍ਹਾ ਹੈਗਾ, ਤੇ ਮੁੰਡੇ ਨੂੰ ਕਹਿੰਦਾ ਉੱਥੇ ਜਾਏ, ਜਿਹੜੀ ਉੱਥੇ ਹੈਗੀ ਨਾ ਉਹ ਆਪਣੇ ਗਊਸ਼ਾਲਾ ਜਾਂ ਕੀ ਕਹਿੰਦੇ ਜਿੱਥੇ ਰਹਿੰਦੇ ਲੋਕੀ, ਉੱਥੇ ਉੱਥੇ ਉਹ ਖੇਡਦਾ ਹੁੰਦਾ ਸੀ ਆਪਣੇ ਆਪਣੇ ਗਿੜਕੀਆਂ ਖੇਡਦਾ ਸੀਗਾ ਆਪਣੇ ਜਿਹੜੇ ਹੁੰਦੇ ਨੇ, ਤੇ ਉੱਥੇ ਉਹ ਖੇਡਦਾ ਹੋਣਾ ਉਹ, ਤੇ ਉੱਥੇ ਉਹਨੂੰ ਉੱਥੇ ਹੋਣਾ ਹੋਟਲ 'ਚ। ਉੱਥੇ ਗਿਆ ਮੁੰਡਾ ਤੇ ਉਹਨੂੰ ਲੱਭ ਲਿਆ ਵੀ ਆਹ ਹੈਗਾ ਸਭ ਕੁਛ। ਤੇ ਉਹ ਫਿਰ ਕਹਿੰਦਾ ਮੇਰਾ ਅੱਬਾ ਤੈਨੂੰ ਬਹੁਤ ਯਾਦ ਕਰ ਲਿਆ, ਤੇ ਉਹ ਕਹਿੰਦਾ ਚੰਗਾ। ਉਹਦੇ ਫਿਰ ਘੋੜੇ 'ਚ ਬਿਠਾ ਕੇ ਲਿਆਇਆ ਉਹਨੂੰ ਵਾਪਸ, ਤੇ ਉਹਦੀ ਮਾਣ ਕੀਤਾ ਉਹਨੇ। ਫਿਰ ਉਹਨੇ ਫਿਰ ਕਾਫੀ ਉਹਨੂੰ ਸਭ ਕੁਛ ਦਿੱਤਾ, ਉਹਨੇ ਸਭ ਕੁਛ ਦਿੱਤਾ ਜੀ, ਔਰ ਆਪਣੇ ਕੱਪੜਾ ਫਾੜ ਦਿੰਦਾ ਸੀ ਛਾਤੀ ਦਾ। ਇਹ ਹੈਗਾ ਦਿਲ ਤੋਂ ਦਿਲ ਤੇ ਜਲਦੀ ਕਿ ਟ੍ਰਾਂਸਫਰ ਹੁੰਦਾ ਹੈਗਾ, ਇਹ ਕਿਤਾਬਾਂ ਜਿੰਨੀ ਲਿਖਿਆ ਕਿਤਾਬਾਂ ਨਾਲ ਨਹੀਂ ਟ੍ਰਾਂਸਫਰ ਹੁੰਦਾ। ਉਹਨੇ ਫਿਰ ਦਿਲ ਆਪਣੇ ਦਿਲ ਤੋਂ ਫਿਰ ਉਹਦੇ ਦਿਲ 'ਚ ਇਹ ਗਿਆਨ ਦਿੱਤਾ। ਅਤੇ ਅੱਜ ਕੱਲ੍ਹ ਰੂਮੀ ਦੀਆਂ ਜਿਹੜੀਆਂ ਨਜ਼ਮਾਂ ਹੈਗੀਆਂ ਉਹ ਲੋਕ ਪੜ੍ਹਦੇ ਨੇ। ਉਹੀ ਜਿਹੜਾ ਸੀਗਾ ਆਪਣੇ ਉਹਨੇ ਜਨਮ ਕਾਫੀ ਲਏ ਸੀਗੇ। ਇੱਕ ਜਨਮ ਵਿੱਚ ਜਦੋਂ ਉਹਨੇ ਆਇਆ ਨਾ, ਤੇ ਜਦੋਂ ਇਹ ਸੀਗਾ ਆਪਣੇ ਹਨੀਫੀ, ਜਿਹੜਾ ਇਮਾਮ ਹਨੀਫਾ, ਹਨੀਫਾ ਇਮਾਮ ਹਨੀਫਾ ਦੇ ਜਿਹੜੇ ਸੀਗੇ ਨਾ, ਉਹ ਜਾਣਦਾ ਸੀਗਾ ਉਹਨੂੰ ਵੀ ਇਹਦੇ ਕੋਲ ਇਲਮ ਹੈਗਾ, ਪਰ ਉਹਦੇ ਜਿਹੜੇ ਸੀਗੇ ਨਾ ਚੇਲੇ ਉਹ ਸੀਗੇ ਅਣਜਾਣ, ਕਿ ਜਿਹੜੀ ਚੀਜ਼ ਜਿਸਮ 'ਤੇ ਲੱਗਦੀ ਰੂਹ 'ਤੇ ਉਲਟ ਲੱਗਦੀ ਹੈਗੀ। ਜਿਸਮ 'ਤੇ ਹੈਗਾ ਜੇ ਤੁਹਾਡੇ ਮਾਰੇ ਤਾਂ ਤੁਸੀਂ ਉਹਨੇ ਚਾਰ ਮਾਰਨੀਆਂ, ਅਤੇ ਰੂਹ 'ਚ ਹੈਗਾ ਆਪਣੇ ਗਿਆਨ 'ਚ ਹੈਗਾ ਰੱਬ ਦੇ, ਜੇ ਕੋਈ ਮਾਰੇ ਤਾਂ ਉਹਦੇ ਪੈਰ ਝੁੰਮਣੇ, ਜਿਹਦਾ ਭਗਤ ਫਰੀਦ ਜੀ ਕਹਿੰਦੇ ਨੇ। ਅਤੇ ਉਹ ਸੀਗੇ ਉਹ ਗੁੰਮਰਾਹ ਹੋ ਗਿਆ ਵੀ ਇਹ ਕੀ ਉਲਟ ਕਹਿੰਦਾ ਕਹੀ ਜਾਂਦਾ ਹੈਗਾ। ਸਾਡਾ ਜਿਹੜਾ ਅਸੀਂ ਇਹ ਜੀ ਪੜ੍ਹਿਆ ਹੈਗਾ, ਅਸੀਂ ਕਿਸੇ ਪਾ ਕੇ ਆਪਣੇ ਛੋਲੇ ਅਤੇ ਮੁੰਡਾ ਬਣੇ ਹੈਗੇ ਹਾਂ, ਇਹ ਤਾਂ ਸਾਨੂੰ ਕੱਢਦਾ ਹੈਗਾ। ਉਹਦੇ ਉਹਨੇ ਹਨੀਫਾ ਨੂੰ ਕਿਹਾ ਵੀ ਇੰਨਾ ਹੈਗਾ ਵੀ ਉਹ ਕਰਦਾ, ਉਹ ਸਾਨੂੰ ਗੁੰਮਰਾਹ ਕਰਦਾ ਹੈਗਾ ਵੀ ਉਹਦੇ ਜਿਹੜੇ ਤੁਹਾਡੇ ਮਾਰੇ ਤਾਂ ਉਹਦੇ ਪੈਰ ਚੁੰਮੋ। ਅਤੇ ਇਹੋ ਹੀ ਗੱਲ ਹੋਈ ਸੀ ਥੋਮਸ ਨਾਲ, ਜਿਹੜੇ ਸਾਊਥ ਇੰਡੀਆ ਜਦੋਂ ਸੀਗਾ, ਉਹ ਬ੍ਰਾਹਮਣ ਕਹਿੰਦੇ ਸੀ ਇੱਥੇ ਨਿਕੰਮੇ ਨਹੀਂ ਹੋਏ, ਅਤੇ ਤੂੰ ਇੱਥੇ ਕਿਉਂ ਦਖਲ ਦੇਣਾ ਪਿਆ, ਜਿਹੜਾ ਗਿਆਨ ਹੁੰਦਾ ਲੈਣ ਲਈ ਲੋਕ ਜੰਗਲਾਂ 'ਚ ਚਲੇ ਜਾਂਦੇ ਸੀਗੇ, ਅਤੇ ਇਸ ਕਰਕੇ ਉਹਨੂੰ ਮਾਰਿਆ ਸੀਗਾ ਥੋਮਸ ਨੂੰ ਉੱਥੇ ਇੰਡੀਆ 'ਚ। ਅਤੇ ਫਿਰ ਉਹਨੇ ਹਨੀਫਾ ਨੇ ਕਿਹਾ ਸੀਗਾ ਵੀ ਉਹ ਜੇ ਤੁਹਾਨੂੰ ਗੁੰਮਰਾਹ ਕਰਦਾ ਨਾ ਇੰਨਾ, ਤੁਹਾਨੂੰ ਸਮਝ ਨਹੀਂ ਆਉਂਦੀ ਤਾਂ ਉਹਨੂੰ ਮਾਰ ਦਿਓ। ਫਿਰ ਉਹਨੇ ਫਿਰ ਮਰਵਾ ਦਿੱਤਾ ਸੀਗਾ। ਅਤੇ ਉਹ ਦੂਜੇ ਜਿਹੜੇ ਸੀਗੇ ਸਮਝ ਆ ਰਹੇ, ਉਹ ਕਹਿੰਦੇ ਕੀ ਕੀਤਾ ਤੂੰ, ਕਹਿੰਦਾ ਉਹ ਤਾਂ ਗੁੰਮਰਾਹ ਕਰਦੇ ਲੋਕਾਂ ਨੂੰ ਅਤੇ ਮੈਂ ਇਸ ਕਰਕੇ ਮਰਵਾ ਦਿੱਤਾ ਉਹ। ਯਾਨੀ ਕਿ ਹਨੀਫਾ ਜਿਹੜਾ ਸੀਗਾ ਉਹ ਸ਼ੈਤਾਨ ਦਾ ਪੁੱਤਰ ਸੀਗਾ, ਇਮਾਨ ਸ਼ੈਤਾਨ ਦਾ ਪੁੱਤਰ ਇਹ ਹੈਗਾ ਸੀ ਇਹਨਾਂ 'ਚ ਜਿਹੜਾ ਆਪਣੇ ਇਸਲਾਮ ਵਿੱਚ ਅਸਲ ਇਸਲਾਮ ਜਿਹੜਾ ਹੈਗਾ ਕੋਈ ਕੋਈ ਹੈਗਾ। ਸਤਿਗੁਰੂ ਨਾਨਕ ਦੇਵ ਜੀ ਨੇ ਇਸਲਾਮ ਦਾ ਪ੍ਰਚਾਰ ਕੀਤਾ, ਹੁਕਮ ਰਜ਼ਾਈ ਚੜ੍ਹਨਾ ਨਾਨਕ ਲਿਖਿਆ ਨਾ, ਹੁਕਮ ਉਹਦੇ ਰਜ਼ਾ ਦੇ ਨਾਲ ਚੜ੍ਹਨਾ, ਇਹਨੂੰ ਕਹਿੰਦੇ ਇਨਸ਼ ਅੱਲਾ, ਅੱਲਾ ਦੀ ਰਜ਼ਾ ਦੇ ਨਾਲ ਚੜ੍ਹਨਾ, ਆਦਮੀ ਦੀ ਰਜ਼ਾ 'ਤੇ ਨਹੀਂ ਜਾਣਾ। ਹੁਕਮ ਰਜ਼ਾਈ ਚੜ੍ਹਨਾ ਨਾਨਕ ਲਿਖਿਆ ਨਾਲ, ਪਿਛਲੇ ਜਿਹੜੇ ਕਰਮਾਂ ਦਾ ਵੀ ਫਲ ਨਾਲ ਲਿਖਿਆ ਹੈਗਾ। ਅਤੇ ਇਹ ਸਮਾਂ ਜਿਹੜਾ ਹੈਗਾ ਇਹ ਅੱਲਾ ਦੀ ਰਜ਼ਾ 'ਤੇ ਚੱਲਣਾ ਹੈਗਾ। ਇਹ ਹਰ ਅੱਲਾ ਜਿਹੜਾ ਹੈਗਾ ਇਹ ਇਹਨਾਂ ਦੇ ਮਾਮਡਨ ਹੈਗੇ ਨੇ, ਇਹਨਾਂ ਪੁੱਛੋ ਵੀ ਅੱਲਾ ਨੂੰ ਅੱਲਾ ਕਿਉਂ ਕਹਿੰਦੇ ਨੇ, ਇਹਨਾਂ ਨੂੰ ਕੁਛ ਨਹੀਂ ਪਤਾ। ਇਹ ਸਵਾਲ ਕਰਕੇ ਦੇ ਲਏ ਅੱਲਾ ਜਿਹੜਾ ਪਹਿਲਾਂ ਇਹ ਇੱਲਾ ਤੋਂ ਬਣਿਆ, ਇੱਲਾ ਹੁੰਦਾ ਕਬੀਲੇ ਦਾ ਪਿਓ, ਕਾਬਾ ਜਿਹੜਾ ਸੀਗਾ ਕਾਬਾ ਹੈਗਾ ਉਹਦਾ ਆਦਮ ਦਾ ਮੰਦਰ ਹੈਗਾ, ਸ਼ਿਵ ਦਾ ਮੰਦਰ ਹੈਗਾ।
ਸ਼ਿਵ ਦੇ ਮੰਦਰ ਦੇ ਵਿੱਚ ਆਲੇ ਦੁਆਲੇ ਉਹ ਹਰ ਇੱਕ ਕਬੀਲੇ ਨੇ ਆਪਣਾ ਆਪਣਾ ਗੋਡ ਰੱਖਿਆ ਸੀ, ਜਿਹਨੂੰ ਇੱਲਾ ਕਹਿੰਦੇ ਸੀ। ਇੱਲਾ ਕਬੀਲੇ ਦਾ ਪਿਓ, ਕਿਸੇ ਦਾ ਕਬੂਤਰ ਸੀ, ਕਿਸੇ ਦਾ ਐਲੀਫੈਂਟ ਸੀ, ਕਿਸੇ ਦਾ ਭੇਡ ਸੀ, ਕਿਸੇ ਦਾ ਏਦਾਂ, ਉਹਨਾਂ ਦੀਆਂ ਵੱਖਰੀਆਂ ਵੱਖਰੀਆਂ ਸ਼ਕਲਾਂ ਸੀਗੀਆਂ। ਤੇ ਇਹ ਜਿਹੜਾ ਕਾਬਾ ਹੈਗਾ ਅੱਲਾ ਦਾ ਘਰ ਹੈ, ਇਹ ਸੱਚ ਖੁਦਾ ਦਾ ਘਰ ਹੈਗਾ, ਅੱਲਾ ਦਾ ਕੁਛ ਨੀ ਉੱਥੇ ਘਰ। ਅੱਲਾ ਦਾ ਹੈਗਾ ਮਸਜਿਦ ਏ ਅਲ ਅਕਸਾ, ਉਹ ਹੈਗਾ ਅੱਲਾ ਦਾ ਘਰ। ਤੇ ਇਸ ਕਰਕੇ ਉਹਨੇ ਫਿਰ ਜਿਹੜੇ ਸੀਗੇ ਸੱਚ, ਪਹਿਲਾਂ ਜਦੋਂ ਮੁਹੰਮਦ ਸਾਹਿਬ ਨੇ ਜਦੋਂ ਮੌਕ ਬਹੀਰਾ ਨੇ ਦਿੱਤੇ ਸੀ ਉਹਨੂੰ ਸਬਕ, ਤੇ ਉਹ ਕਹਿੰਦਾ ਵੀ ਹੁਣ ਜਿਹੜਾ ਸਮਾਂ ਹੈਗਾ ਇੱਲਾ ਦਾ ਨਹੀਂ ਹੈਗਾ, ਕਬੀਲਿਆਂ ਦਾ ਨਹੀਂ ਹੈ, ਹੁਣ ਅਲ ਇੱਲੇ ਦਾ ਸਮਾਂ ਹੈਗਾ। ਉਹਨੇ ਇਹਨਾਂ ਦੇ ਠੁੱਡੇ ਮਾਰੇ ਸੀਗੇ। ਫਿਰ ਬਾਅਦ ਵਿੱਚ ਉਹਨੇ ਸੋਚਿਆ ਵੀ ਜਦੋਂ ਦਾ ਇੱਲਾ ਦਾ ਨਹੀਂ ਬਣਦਾ, ਅੱਲਾ ਦਾ ਕਿਵੇਂ ਬਣ ਜਾਏਗਾ? ਪਹਿਲਾਂ ਕੱਚੇ ਪਿਓ ਦਾ ਬਣੋਗੇ, ਇਹਨੂੰ ਪੱਠੀ 'ਚ ਪਾਓਗੇ, ਅੱਲਾ ਦੇ ਪੱਠੀ 'ਚ, ਇਹਦੇ 'ਚ ਹੋਮੇ ਹੋਮੇ ਜਲੇਗੀ, ਮਿੱਟੀ ਮੁਸਲਮਾਨ ਦੀ ਕਈ ਪੈਗਾ, ਮਿੱਟੀ ਮੁਸਲਮਾਨ ਦੀ ਹੈਗੀ। ਇਹਨੂੰ ਜਿਹੜੇ ਪਏ ਘੁਮਿਆਰ, ਘੁਮਿਆਰ ਹੈਗਾ ਬ੍ਰਹਮਾ ਖੁਦਾ ਯਾਵੇ, ਇਹਨੇ ਆ ਭਾਂਡਾ ਬਣਾਇਆ ਆਦਮੀ ਦਾ, ਆਦਮੀ ਦਾ ਭਾਂਡਾ ਬਣਾਇਆ, ਇਹਦੇ 'ਚ ਹੋਮੇ ਹੈਗੀ, ਮੈਂ ਕਰਦਾ ਹੈਗਾ। ਇਹ ਜਿਹੜੀ ਮੈਂ ਜਿਹੜੀ ਉਹਦੇ ਨਾਮ ਦੀ ਪੱਠੀ 'ਚ ਜਦੋਂ ਪਾਈ ਦੀ ਹੈਗੀ, ਫਿਰ ਚਲਾਉਂਦਾ ਆਦਮੀ ਚੀਕਾਂ ਮਾਰਦਾ ਵੀ ਮੈਂ ਨਹੀਂ ਛੱਡਣੀ। ਮੈਂ ਫਿਰ ਉੱਥੇ ਉਹ ਚੀਕਾਂ ਮਾਰ, ਮੇਰੀ ਮਿੱਟੀ ਮੁਸਲਮਾਨ ਦੀ ਪਈ ਪਿੜ ਕਮਿਆਰ, ਜਦੋਂ ਉਹਨੇ ਪਾਈ ਵਿੱਚ ਭੰਡ ਉਹਦੇ 'ਚ ਪੱਠੀ 'ਚ ਨਾਮ ਦੀ ਚੀਕਾਂ ਮਾਰਦਾ ਵੀ ਮੈਂ ਨਹੀਂ ਜਾਣਾ। ਉਹ ਜਦੋਂ ਮੈਂ ਨਿਕਲ ਜਾਇਆ ਨਾ ਵਿੱਚ ਸੜ ਜਾਇਆ ਨਾ, ਫਿਰ ਉਹਦਾ ਹੀ ਉਹਦਾ ਬਣਦਾ ਆਦਮੀ ਅੱਲਾ ਦਾ, ਉਹਨੂੰ ਮੁਸਲਮਾਨ ਕਹਿੰਦੇ ਨੇ। ਅੱਲਾ ਉੱਥੋਂ ਹਰਫ ਹੈਗਾ ਇੱਲਾ ਤੋਂ, ਅਲ ਇੱਲਾ, ਇੱਲਾ ਆਪਣੇ ਕਬੀਲੇ ਦਾ ਕਹੋ, ਅਲ ਇੱਲਾ ਦੀ ਫਾਦਰ, ਦੀ ਸਪਿਰਚੁਅਲ ਫਾਦਰ ਅੱਲਾ। ਇਹਨਾਂ ਨੂੰ ਪਤਾ ਕਰ ਲਓ, ਜਿਹੜੇ ਮੁਹੰਮਦਨ ਹੈਗੇ ਨੇ, ਜੇ ਕੋਈ ਤੁਹਾਨੂੰ ਦੱਸਦਾ ਵੀ ਅੱਲਾ ਨੂੰ ਅੱਲਾ ਕਿਉਂ ਕਹਿੰਦੇ ਤਾਂ ਮੈਨੂੰ ਦੱਸਿਆ ਜੇ, ਉਹ ਇਸ ਗਿਆਨ ਦਾ ਵਿਆਪਕ ਪਤਾ ਹੈਗਾ, ਉਹ ਇਹ ਗਿਆਨ ਸਮਝੇਗਾ, ਬਾਕੀ ਇਹ ਨਹੀਂ ਸਮਝਣਗੇ। ਤੇ ਇਸ ਕਰਕੇ ਗਿਆਨ ਸਮਝੋ, ਬਗੈਰ ਇਸ ਗਿਆਨ ਦੇ ਤੁਸੀਂ, ਤੁਹਾਡੇ 'ਤੇ ਪੱਤ ਨਹੀਂ ਰਹਿਣੀ। ਇਹ ਪੱਤ ਜੇ ਰੱਖਣੀ ਵੀ ਆਪਣੀ, ਹੁਣ ਇਹ ਝਗੜਿਆਂ 'ਚ ਹੋਣਾ ਹੈ, ਇਸ ਪੱਤ ਦਾ ਮਾਲਿਕ ਪਾਰ ਬ੍ਰਹਮ ਅੱਲਾ, ਪਾਰ ਬ੍ਰਹਮ ਅਤੇ ਐਲੋਹੀਮ ਹੈਗੇ ਨੇ, ਸੁਪਰ ਨੈਚੁਰਲ ਫਾਦਰ, ਨੈਚੁਰਲ ਫਾਦਰ ਜਿਹੜੇ ਹੈਗੇ ਨੇ ਉਹ ਖੁਦਾ ਬ੍ਰਹਮਾ ਅਤੇ ਯਾਵੇ ਹੈਗਾ। ਬਾਕੀ ਮੇਰੀ ਕਿਤਾਬ ਪੜ੍ਹੋ ਜਿਹੜੀ ਕਾਕੋਲੇ ਲੱਖ ਹੈਗੀ, ਉਹਦੇ ਤੁਹਾਨੂੰ ਥੋੜ੍ਹਾ ਬਹੁਤ ਚੰਗਾ ਗਿਆਨ ਮਿਲ ਜਾਏਗਾ, ਉਹਦੀ ਰਿਵੀਜ਼ਨ ਕਰਨੀ ਹੈਗੀ ਜੇ ਕੋਈ ਹੈ, ਨਾਲੇ ਉਹ ਸਿੱਖ ਜਾਏਗਾ, ਨਾਲੇ ਰਿਵੀਜ਼ਨ ਮੇਰੀ ਰਿਵੀਜ਼ਨ ਹੋ ਜਾਏਗੀ। ਤਾਂ ਉਹਨੂੰ ਆਪਾਂ ਪਾਈਏ ਯੂਟਿਊਬ 'ਤੇ, ਹੋਰਾਂ ਚੀਜ਼ਾਂ 'ਤੇ ਪਾਈਏ, ਇਹ ਮੁਫਤ ਮਿਲਦਾ, ਮੁਫਤ ਦੇਈਦਾ ਹੈਗਾ, ਪੈਸਾ ਨਹੀਂ ਲਈਦਾ ਇਹਦੇ 'ਚ। ਅੱਗੇ ਤੁਹਾਡੀ ਮਰਜ਼ੀ, ਅਤੇ ਪਾਰ ਬ੍ਰਹਮ ਤੁਹਾਡੇ 'ਤੇ ਦਇਆ ਕਰੇ, ਕੁਛ ਨਾਮ ਦੀ ਕਿਰਪਾ ਕਰੇ।